जान गए प्रेमी हुण मैं तैनूं की जवाब देवां क्योंकि ये ठाठा मारदा इकट्ठ ये सिरां दा समुंदर साढ़े 37वें कबड्डी कप की सफलता का प्रतक प्रमाण है। मैं वेख रहा कि सवेरे 11 बजे तो सारे रब वर्गे दर्शक किसी ने अपने अपने कम्मां नूं छड्ड के साढ़े खेलो चाचा लाए ने, सारे दर्शकों का कोटना कोट धन्यवाद है। प्रेमी जी शेरे पंजाब नौजवान स्पोर्ट्स क्लब के प्रधान साडा वीर जसवीर जैजी आख रहा है सानू भी इन्हां लोकां ते माण है भी जिहड़े एक साल याद रखते हैं भी महिला चौंक दे विच टूरनामेंट होगा ते लोक जिहड़े है वहीरां घट के पहुंचते हैं कोई पंजाब दे किसी कोने तो पहुंचा कोई किसी कोने तो कोई हरियाणे तो भी पहुंचा है इस टूरनामेंट नूं देखण दे लई। पर आपां इन्हां दे पल्ले पाउणा कबड्डी मेरे वीरों कबड्डी वाले तुहाडी भी जिम्मेवारी है मेरी भी जिम्मेवारी है तुसीं खेड के पा देनी है मैं बोल के कबड्डी इन्हां दे पल्ले पा देनी है पर इन्हां दे पल्ले पैणी चाहीदी है। गल सारयां नूं बेनती है भी ग्राउंड क्लीयर होना चाहीदा सिर्फ उही टीमां दिसण जिहड़ियां टीमां दा मैच है। लो खेड मैदान दे विच चैना सैदो के वाला ते दूजे पासे नानक सर चीमियां दी धरती बड़ी पवित्र है मेरे वीरो। लो मैच खेड मैदान दे विच खेडा जा रहा है नैब डैणी जी फैसला करते हुए भी पॉइंट रेडर दे हिस्से जा जुड़िया है पॉइंट धावी दे हिस्से जा जुड़िया है। अगले मैच दी टीमां बॉपर की टीम जेकर पहुंची है तो हाथ खड़ा करके दस दे बॉपर की टीम भी ग्राउंड च पहुंच चुकी है। इधर मूम की टीम वो भी कहिंदे ग्राउंड दे विच बैठी है जिहड़ियां टीमां दा मैच हो गया है प्लीज वो ग्राउंड तो बाहर चलिया जाण। लो खेड मैदान दे विच मेरे वीरो लै भी जीते उच्ची दे ने नां दसी मैं भुल गया इस खिडारी का की है ये लखी सैदोके वाला मेरे वीरो लखी कहिंदे सैदोके वाले नूं बड़ा मान करदा है पहला हिम्मतपुरे वाला लखी 8 फरवरी नूं सैदो दे विच फोर दिते जाणगे बेस्ट रेडर ते जाफी नूं अपने दिलां दीआं डायरियां ते नोट कर लो मेरे वीरो फोर ट्रैक्टर जिहड़े 8 फरवरी नूं दिते जाणगे। सैदो के पिंड दे विच वड्डा महाकुंभ होना है अज महलां चौंक दे विच रौनकां ने 9, 10 ते 11 तरीक है जिहड़ी माणू के गिल दे कबड्डी कप दी 12 तरीक नूं योधां दे विच 17 तरीक नूं तख्त उपरा साहब 18, 19, 20 मेरे वीरो ये गल्लां होणगीआं कहिंदे कहिंदे दौधर दे कबड्डी कप दी 20 तरीक ते 19 तरीक वीरो के 18 तरीक नूं रूमी दे विच सैदोके दी टीम इस मुकाबले की जेतू टीम रही है ते 25 तरीक नूं मेरे वीरो बीले दे कबड्डी कप दी आप सब नूं बेनती है भी जरूर पुजना। किरणजीत मिंटू सरपंच ते रिंकू बीले हुणी आप सब नूं सद्दा दे रहे हैं बीले दे कबड्डी कप दा। लो इधर बॉपर ते मूम अज जिन्नियां भी टीमां कहिंदे इस खेड मैदान दे विच मेरे वीरो पुज्जियां होईयां ने सारे बड़े प्यार सत्कार दे नाल कबड्डी दे खिडारी जिहड़े अज इन्हां मैचां नूं खेडण दे लई पुज्जे होए है लैंबर सिद्धवां धरूण दौधर रिक्की अजनौद ते नाल कहिंदे कोठे गुरू वाला योधा उन्हां दे सद्दे ते मेरे वीरो कमिकर औगड़ उन्हां ने बिट्टू बलाचौर हुशियारपुर दी नवां शहर दी धरती तों पुज्जा होया साडा वीर मेरे वीरो अज टीमां नूं लैके दुआबे दी धरती तों पहुंचिया है। लो मैच खेड मैदान दे विच इक पासे मूम और दूजे पासे बॉपर भाई चेक वाला तो कोई सिस्टम ही नहीं सीगा डैनी चेक तो करना ही नहीं किसी नूं रेडरां नूं जाफी चेक भाई जी बंद किया होया चेक नहीं किसी नूं करना ना तो कौडी वाले लाणों हटन तो इत्थे चेक किहनूं टाइम किहड़ा खराब करूँ आपदा बेनती है भी प्लीज जशन साडा वीर गुरतेज कोटड़ा कमल खोखर जशन महलां चौंक ते नाल धर्मा हरियाऊ ये सड़े मेरे साथी बुलारे ने इन्हां सारे बुलारियां दा बहुत बहुत धन्यवाद है जो कबड्डी की सेवा कर रहे हैं। एक पासे मूम की टीम मेरे दर्शक वीरों नोट करो इधर दिड़बे वाली साइड पहुंच चुकी है आप पहली कबड्डी कहते मूम की टीम वालों पै चुकी ते दूजे पासे वड खाना मेरे वीरो ये धूर कोटिया वड खाना जिस नौजवान ने हुण जफा लाने की कोशिश की हुई है दोनों खिलाड़ियों का लग्या पिया जोर है एक पासे मूम है कहते चिना परनाले मेरे वीरों महल कला लागे मूम पिंड है ते दूजे
ਆਪਾਂ ਵੇਖੀਏ ਮੂਨਕ ਦੇ ਏਰੀਏ ਦੀ ਟੀਮ ਮੇਰੇ ਵੀਰੋ ਬੱਪਰ ਉਧਰ ਕਹਿੰਦੇ ਹੁਸ਼ਿਆਰਾ ਨਾਲ ਢੰਡੋਲੀ ਵਾਲਾ ਹੈ ਤੇ ਨਾਲ ਕਹਿੰਦੇ ਗੱਭਰੂ ਇਸ ਵੇਲੇ ਮੇਰੇ ਵੀਰੋ ਬੱਬੂ ਝਨੇੜੀ ਵਾਲਾ ਆਪਾਂ ਵੇਖੀਏ ਚਾਰ ਜਾਫੀ ਹੁਣ ਚਾਰਾਂ ਦੇ ਵਿੱਚੋਂ ਕੌਣ ਇਹ ਟਵਿੰਕਲ ਕਾਲਸਾ ਵਾਲੇ ਨੂੰ ਜੱਫਾ ਲਾਊ ਇਹ ਸਮੇਂ ਦੀ ਗੱਲ ਹੈ ਦਿੜਬਾ ਪਿੰਡ ਤੇ ਮੂਨਕ ਦਿੜਬਾ ਪਿੰਡ ਤੇ ਮੂਨਕ ਦੀਆਂ ਟੀਮਾਂ ਜਿਹੜੀਆਂ ਜਲਦੀ ਦੇ ਨਾਲ ਗਰਾਊਂਡ ਦੇ ਵੱਲ ਆ ਜਾਣ ਇੱਕ ਪਾਸੇ ਨੌਜਵਾਨ ਗੱਭਰੂ ਹੁਸ਼ਿਆਰ ਸਿੰਘ ਹੁਸ਼ਿਆਰਾ ਇਹ ਹੈ ਬੋਪਰ ਵਾਲਾ ਹੁਸ਼ਿਆਰਾ ਮੇਰੇ ਵੀਰੋ ਜਿਹੜੇ ਨੌਜਵਾਨ ਨੂੰ ਅਮਰੀਕਾ ਦੀ ਅੰਬੈਸੀ ਨੇ 10 ਸਾਲ ਦਾ ਵੀਜ਼ਾ ਦਿੱਤਾ ਹੈ ਹੁਸ਼ਿਆਰੇ ਬੋਪਰ ਵਾਲੇ ਨੇ ਲਾਹ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ ਲੈ ਵੀ ਬੋਪਰ ਵਾਲਿਓ ਜਿਹੜੇ ਨਹੀਂ ਖੇਡ ਰਹੇ ਤੁਸੀਂ ਤਾਂ ਬੈਠ ਜਾਓ ਮੇਰੇ ਵੀਰੋ ਲਓ ਇਸ ਵੇਲੇ ਨੌਜਵਾਨ ਭਾਰੀ ਜੇ ਸਰੀਰ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਉਧਰ ਮੂੰਗ ਦੀ ਟੀਮ ਦੇ ਚਾਰ ਇਹ ਆ ਰਵੀ ਮੇਰੇ ਵੀਰੋ ਬੋਪਰ ਵਾਲਾ ਦੂਜੇ ਪਾਸੇ ਇਹ ਯੂਨਾਈਟਡ ਸਿੰਘ ਦੀ ਟੀਮ ਦੇ ਲਈ ਖੇਡਿਆ ਰਵੀ ਮੇਰੇ ਵੀਰੋ ਜਿਹੜਾ ਨੌਜਵਾਨ ਹੁਣ ਪੁਆਇੰਟ ਲੈ ਕੇ ਵਾਪਸ ਗਿਆ ਪਰ ਜਲਾਲ ਦੀ ਵਾਲੀ ਇਹ ਘੋੜੇ ਦੀ ਕੋਸ਼ਿਸ਼ ਜਿਹੜੀ ਨਾ ਕਾਮਯਾਬ ਹੋਈ ਹੈ ਮੂਮ ਪਿੰਡ ਦਾ ਗੋਰਾ ਜਦ ਕੈਨੇਡਾ ਖੇਡਦਾ ਅੰਬੀ ਐਂਡ ਬਿੰਦਾ ਕਬੱਡੀ ਕਲੱਬ ਦੇ ਲਈ ਮੇਰੇ ਵੀਰੋ ਇਹ ਨੌਜਵਾਨ ਖੇਡਦਾ ਹੈ ਲਓ ਖੇਡ ਮੈਦਾਨ ਦੇ ਵਿੱਚ ਦੇਖੀਏ ਅਗਲੇ ਮੈਚ ਦੀਆਂ ਟੀਮਾਂ ਦਿੜਬਾ ਪਿੰਡ ਤੇ ਮੂਨਕ ਮੁਕਾਬਲੇ ਦੇ ਲਈ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ ਦਿੜਬਾ ਪਿੰਡ ਤੇ ਮੂਨਕ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆਉਣ ਲਓ ਢੰਡੋਲੀ ਵਾਲਾ ਲਖਵਿੰਦਰ ਸਿੰਘ ਕੋਸ਼ਿਸ਼ ਕੀਤੀ ਜੱਫਾ ਨਹੀਂ ਲੱਗਿਆ ਅੱਜ ਕਹਿੰਦੇ ਪਹਿਲਾ ਰਾਊਂਡ ਹੀ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ ਜੇ ਮਹਿਲਾ ਚੌਂਕ ਦਾ ਕਬੱਡੀ ਕੱਪ ਹੈ ਕਿ ਮਹਿਲਾ ਚੌਂਕ ਦੇ ਮੁੰਡੇ ਵੇਖ ਲਓ ਮੁੰਡੇ ਸ਼ੌਂਕ ਪਗਾਉਂਦੇ ਨੇ ਦਸਾਂ ਨੋਹਾਂ ਦੀ ਕਿਰਤ ਕਮਾਈ ਖੇਡਾਂ ਉੱਪਰ ਲਾਉਂਦੇ ਨੇ ਖਰੇ ਖੋਟੇ ਦੀ ਪਰਖ ਇਹਨਾਂ ਨੂੰ ਕਰਦੇ ਗੱਲ ਟਣਕਾ ਕੇ ਰਾਜੇ ਖੇਲੇ ਸੱਚੇ ਸੱਜਣ ਮਿਲਦੇ ਜੱਫੀਆਂ ਪਾ ਕੇ ਰਾਜੇ ਖੇਲੇ ਸੱਚੇ ਸੱਜਣ ਮਿਲਦੇ ਜੱਫੀਆਂ ਪਾ ਕੇ ਉਧਰ ਠੇਕੇਦਾਰ ਬਲਵਿੰਦਰ ਸਿੰਘ ਜੀ ਸੰਗਤੀ ਵਾਲਾ ਠੇਕੇਦਾਰ ਮਟੈਂਡੋ ਜੀ ਚੰਨੋ ਤੋਂ ਖਾਨ ਸਮੂਰਾ ਤੋਂ ਸੁੱਖੀ ਬਾਬਾ ਜੀ ਤੇ ਬਾਬਾ ਕਾਲਾ ਜੀ ਛੰਨਾ ਤੋਂ ਤੇ ਜੱਗੂ ਛੰਨਾ ਤੋਂ 5100 ਰੁਪਇਆ ਅੱਜ ਦੇ ਇਸ ਟੂਰਨਾਮੈਂਟ ਦੇ ਲਈ ਯੋਗਦਾਨ ਪਾ ਰਹੇ ਹੈ ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਇੱਕ ਪਾਸੇ ਝਨੇੜੀ ਵਾਲਾ ਬੱਬੂ ਹੈ ਦੂਜੇ ਪਾਸੇ ਕਹਿੰਦੇ ਜੱਫਾ ਲੱਗ ਗਿਆ ਮੇਰੇ ਵੀਰੋ ਤੇ ਪੁਆਇੰਟ ਜਾਫੀ ਦੇ ਹਿੱਸੇ ਜਾ ਜੁੜਿਆ ਪੁਆਇੰਟ ਇਸ ਲਈ ਸਟੋਪਰ ਦੇ ਹਿੱਸੇ ਬੱਬੂ ਝਨੇੜੀ ਵਾਲੇ ਦੇ ਹਿੱਸੇ ਜਾ ਜੁੜਿਆ ਉਧਰ ਦਿੜਬੇ ਦੀ ਟੀਮ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਪਹੁੰਚੇ ਦਿੜਬਾ ਦੀ ਟੀਮ ਦਿੜਬਾ ਪਿੰਡ ਮੂਨਕ ਦੀ ਟੀਮ ਪਹੁੰਚੀ ਹੈ ਤਾਂ ਹੱਥ ਖੜਾ ਕਰਕੇ ਦੱਸਦੇ ਮੂਨਕ ਪਹੁੰਚ ਚੁੱਕੀ ਹੈ ਦਿੜਬਾ ਪਿੰਡ ਦੀ ਟੀਮ ਅੱਜ ਤੱਕ ਗਰਾਊਂਡ ਦੇ ਵਿੱਚ ਨਹੀਂ ਆਈ ਜਸਵੀਰ ਪ੍ਰਧਾਨ ਜੀ ਮੇਰੀ ਬੇਨਤੀ ਦਿੜਬਾ ਪਿੰਡ ਕਿਉਂਕਿ ਆਹ ਮੈਚ ਜਿਹੜਾ ਸਮਾਪਤ ਹੋਣ ਵਾਲਾ ਹੈ ਦਿੜਬਾ ਪਿੰਡ ਦੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਪਹੁੰਚੇ ਦਿੜਬਾ ਪਿੰਡ ਇੱਧਰ ਨੌਜਵਾਨ ਗੱਭਰੂ ਮੇਰੇ ਵੀਰੋ ਗੋਰਾ ਮੂੰਹ ਪਿੰਡ ਦਾ ਇਸ ਵੇਲੇ ਪਾ ਰਿਹਾ ਕਬੱਡੀ ਹੁਸ਼ਿਆਰਾ ਪੋਪਰ ਵਾਲਾ ਹੁਣ ਜੱਫਾ ਲਾਊ ਕੇ ਨਹੀਂ ਇਹ ਸਮੇਂ ਦੀ ਗੱਲ ਮੇਰੇ ਪੰਜਾਬੀ ਵੀਰੋ ਆਹ ਵੱਜ ਗਈ ਕੈਂਚੀ ਪਿੱਥੋਂ ਵਾਲੇ ਸ਼ੀਰੇ ਵਾਂਗੂ ਤੇ ਪੁਆਇੰਟ ਹੁਸ਼ਿਆਰੇ ਪੋਪਰ ਵਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਦਿੜਬਾ ਪਿੰਡ ਹਜੇ ਤੱਕ ਟੀਮ ਗਰਾਊਂਡ ਦੇ ਵਿੱਚ ਨਹੀਂ ਆਈ ਦਿੜਬਾ ਪਿੰਡ ਦੀ ਟੀਮ ਨੂੰ ਮੇਰੀ ਬੇਨਤੀ ਵੀ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਪਹੁੰਚੇ ਦਿੜਬਾ ਪਿੰਡ ਦਾ ਮੁਕਾਬਲਾ ਮੂਨਕ ਦੀ ਟੀਮ ਦੇ ਨਾਲ ਖੇਡਿਆ ਜਾਣਾ ਹੈ ਹਠੂਰ ਤੇ ਦਤਾਲ ਇਹ ਟੀਮਾਂ ਜਲਦੀ ਦੇ ਨਾਲ ਪ੍ਰਧਾਨ ਜਸਵੀਰ ਜੀ ਲਓ ਮੈਚ ਸਮਾਪਤ ਪ੍ਰੇਮੀ ਜੀ ਨੋਟ ਕਰਿਓ ਇਸ ਮੁਕਾਬਲੇ ਦੇ ਵਿੱਚੋਂ ਬੋਪਰ ਦੀ ਟੀਮ ਜੇਤੂ ਰਹੀ ਹੈ ਬੋਪਰ ਦੀ ਟੀਮ ਦਿੜਬਾ ਪਿੰਡ ਦੀ ਟੀਮ ਨੂੰ ਮੈਂ ਵਾਰ ਵਾਰ ਸੱਦੇ ਦਿੰਦਾ ਚੰਗੇ ਨਹੀਂ ਲੱਗਦੇ ਸਿੰਘ ਜੀ ਦਿੜਬੇ ਦੀ ਟੀਮ ਮੇਰੇ ਵੀਰੋ ਇੱਕ ਮਿੰਟ ਬਾਅਦ ਐਂਟੀ ਕਾਊਂਟਰ ਦਿਓ ਦਿੜਬੇ ਦੀ ਟੀਮ ਖੇਡ ਮੈਦਾਨ ਦੇ ਵਿੱਚ ਪਹੁੰਚ ਚੁੱਕੀ ਹੈ ਦਿੜਬੇ ਦੀ ਟੀਮ ਨੌਜਵਾਨ ਜਿੰਦੀ ਉਹਨੀ ਭੀਮੇ ਉਹਨੀ ਹਜੇ ਤੱਕ ਤਾਂ ਗਰਾਊਂਡ 'ਚ ਆਏ ਹੈ ਲੈ ਵੀ ਜਿੰਦੀ ਬਾਕੀ ਖਿਡਾਰੀ ਕਿਉਂ ਨਹੀਂ ਪੁੱਜ ਰਹੇ ਕਿਉਂਕਿ ਪਹਿਲਾ ਰਾਊਂਡ ਚੱਲ ਰਿਹਾ ਆਪਾਂ ਲੇਟ ਪਹਿਲਾਂ ਹੀ ਬਹੁਤ ਹੋ ਚੁੱਕੇ ਹੈ ਲਾਈਟਾਂ ਵੈਸੇ ਲੱਗੀਆਂ ਹੋਈਆਂ ਇਹਦੀ ਵੀ ਆਪਾਂ ਹਰ ਰੋਜ਼ ਘਰੇ ਲੇਟ ਹੀ ਜਾਣਾ ਧੁੰਦ ਵੀ ਬਹੁਤ ਹੈ ਮੇਰੇ ਵੀਰੋ ਔਰ ਟੀਮਾਂ ਵੀ ਦੂਜੇ ਰਾਊਂਡ ਦੇ ਵਿੱਚ ਬਹੁਤ ਰਹਿ ਗਈਆਂ ਇੱਧਰ ਦਿੜਬੇ ਦੀ ਟੀਮ ਖੇਡ ਮੈਦਾਨ ਦੇ ਵਿੱਚ ਪਹੁੰਚ ਚੁੱਕੀ ਹੈ ਜਲਦੀ ਦੇ ਨਾਲ ਟਾਸ ਕਰ ਲਓ ਜੀ ਮੇਰੀ ਬੇਨਤੀ
ਇਧਰ ਦਿੜਵੇ ਦੀ ਟੀਮ ਗਰਾਊਂਡ ਦੇ ਵਿੱਚ ਪਹੁੰਚ ਚੁੱਕੀ ਹੈ। ਜਲਦੀ ਦੇ ਨਾਲ ਜਿਹੜਾ ਮੁਕਾਬਲਾ ਆਪਾਂ ਸ਼ੁਰੂ ਕਰਵਾ ਦਈਏ। ਦਿੜਵਾ ਵਰਸਿਜ ਮੂਨਕ, ਦਤਾਲ ਤੇ ਹਠੂਰ। ਉਹ ਸੰਦੀਪ ਲੁੱਤਰ ਮੇਰੇ ਪੰਜਾਬੀ ਵੀਰੋ, ਨਾਲ ਕਹਿੰਦੇ ਲੱਭੀ ਬੇਨੜੇ ਵਾਲਾ ਹੈ, ਤੇ ਨਾਲ ਕਹਿੰਦੇ ਗੁਰਪ੍ਰੀਤ ਵੀਰ ਪਿੰਡ ਵਾਲਾ, ਤੇ ਪਿੱਛੇ ਪਿੱਛੇ ਫਕੀਰ ਸਿੰਘ ਦਾ ਪੁੱਤਰ ਕਾਲਮਾ ਦਾ ਪ੍ਰਧਾਨ। ਇੱਕ ਵਾਰੀ ਲਲਕਾਰਾ ਮਾਰ ਦਿਓ ਦਿੜਵਾ, ਕਾਲਮਾ ਦਾ ਪ੍ਰਧਾਨ ਲੈਂਬਰ ਸਿੱਧਵਾਂ ਧਰੋਂ ਦਾਦਰ ਰਿੱਕੀ ਜਨੌਦ ਉਹਨਾਂ ਦੇ ਸੱਦੇ ਤੇ ਮੇਰੇ ਵੀਰੋ ਅੱਜ ਦੇ ਇਸ ਟੂਰਨਾਮੈਂਟ ਦੇ ਵਿੱਚ ਪੁੱਜਾ ਹੋਇਆ ਹੈ। ਔਰ ਮੋਨਕ ਤੇ ਦਿੜਵਾ ਪਿੰਡ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਮੁਕਾਬਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ। ਜਿਹੜੀ ਮੇਨ ਸਟੇਜ ਦੇ ਸਾਹਮਣੇ ਮੇਰੇ ਭਰਾ ਖੜੇ ਹੈ ਉਹਨਾਂ ਨੂੰ ਮੇਰੀ ਹੱਥ ਬੰਨ ਕੇ ਬੇਨਤੀ ਹੈ ਵੀ ਆਪਾਂ ਇੱਕ ਸਾਈਡ ਤੋਂ ਅੱਗੇ ਬੈਠ ਜਾਈਏ। ਮੇਨ ਸਟੇਜ ਦੇ ਸਾਹਮਣੇ ਜਿਹੜੇ ਮੇਰੇ ਵੀਰ ਖੜੇ ਹੈ, ਜਿੱਥੇ ਕੈਮਰਾ ਚੱਲ ਰਿਹਾ ਬੈਂਤ ਬਾਈ, ਬੈਂਤ ਜੈਜੀ, ਉਹਨਾਂ ਨੂੰ ਮੇਰੀ ਬੇਨਤੀ ਵੀ ਆਪਾਂ ਇੱਕ ਵਾਰੀ ਥੋੜ੍ਹੀ ਬੇਨਤੀ ਕਰ ਦਈਏ। ਜਿਹੜੇ ਮੇਰੇ ਵੀਰ ਮੇਨ ਸਟੇਜ ਦੇ ਸਾਹਮਣੇ ਖੜੇ ਹੈ ਉਹਨਾਂ ਨੂੰ ਇੱਕ ਥੋੜ੍ਹਾ ਸਾਈਡ 'ਤੇ ਜਾ ਕੇ ਬਿਠਾ ਦਈਏ ਜਾਂ ਥੋੜ੍ਹਾ ਹੱਥ ਸਾਈਡ 'ਤੇ ਕਰ ਦਈਏ। ਉੱਧਰ ਅੱਜ ਦੇ ਟੂਰਨਾਮੈਂਟ ਦੇ ਲਈ ਅਮਨ ਕਨੇਡਾ, ਨਾਲ ਕਹਿੰਦੇ ਮਨਵੀਰ ਤੇ ਬੱਬਲ ਹੋਣਾ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਰਾਜਪਾਲ ਕਨੇਡਾ, ਪ੍ਰਦੀਪ ਕਨੇਡਾ, ਗੁਰਮੀਤ ਆਸਟ੍ਰੇਲੀਆ, ਸੁਖਪਾਲ ਕਨੇਡਾ ਤੇ ਭੋਲੂ ਆਸਟ੍ਰੇਲੀਆ ਤੇ ਜੱਸੀ ਸਾਡਾ ਵੀਰ, ਜੱਸੀ ਸਰਾਓ ਗੁਰਪ੍ਰੀਤ ਦਾ ਵੀਰ ਹੈ। ਲਓ ਆਪਾਂ ਵੇਖੀਏ ਖੇਡ ਮੈਦਾਨ ਦੇ ਵਿੱਚ ਤਕੜਾ ਮੁਕਾਬਲਾ। ਇੱਕ ਪਾਸੇ ਦਿੜਵਾ ਔਰ ਦੂਜੇ ਪਾਸੇ ਮੇਰੇ ਵੀਰੋ ਟੀਮ ਮੋਨਕ ਦੀ। ਜਿਹੜੇ ਲੁੱਦਰ ਦੇ ਫੈਨ ਹੈ ਇੱਕ ਵਾਰੀ ਤਾੜੀ ਮਾਰੇ ਜ਼ੋਰਦਾਰ, ਤੇ ਜਿਹੜੇ ਕਾਲਮਾ ਵਾਲੇ ਭਲਵਾਨ ਦੇ ਫੈਨ ਉਹ ਵੀ ਤਾੜੀ ਮਾਰ ਕੇ ਦੱਸਿਓ। ਇੱਧਰ ਦੀਪ ਹਿੰਮਤਪੁਰੇ ਵਾਲਾ ਜੰਬੋ ਜੈੱਟ ਮੇਰੇ ਵੀਰੋ ਕਬੱਡੀ ਦਾ, ਨਾਲ ਕਹਿੰਦੇ ਸ਼ਰਨ ਡੱਗੋ ਰਮਾਣੇ ਵਾਲਾ, ਤੇ ਨਾਲ ਕਹਿੰਦੇ ਫੌਜੀ ਸ਼ਾਮ 84 ਵਾਲਾ। ਲੈ ਵੀ ਫੌਜੀਆ ਸਲਾਮੂ ਨਹੀਂ ਪੁੱਜਿਆ ਅੱਜ, ਕੱਲ ਕਹਿੰਦੇ ਸਰਬਜੀਤ ਸਰਬੇ ਬੈਲਜੀਅਮ ਵਾਲੇ ਨੇ ਪਰਵਾਹੀ ਦੇ ਵਿੱਚ ਮੋਟਰਸਾਈਕਲ ਦੇ ਮਾਨ ਸਨਮਾਨ ਬਖਸ਼ੇ ਹੈ। ਸ਼ੇਰੇ ਪੰਜਾਬ ਕਬੱਡੀ ਕਲੱਬ ਬੈਲਜੀਅਮ ਦਾ ਬਹੁਤ ਵੱਡਾ ਨਾਂ, ਪਰ ਸੰਦੀਪ ਬੱਲੇ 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 ਹੋ ਗਈ ਮਿੱਤਰੋ। ਆਓ ਜਾਂਦਾ ਸੰਦੀਪ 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 ਹੋਈ ਪਈ ਮੇਰੇ ਵੀਰੋ ਪੂਰੀ ਦੁਨੀਆ ਦੇ ਵਿੱਚ। ਲਓ ਦਤਾਲ ਤੇ ਹਠੂਰ, ਦਤਾਲ ਤੇ ਹਠੂਰ ਦੀਆਂ ਟੀਮਾਂ। ਲੈ ਵੀ ਬਾਈ ਮੇਰੀ ਬੇਨਤੀ ਹੈ, ਜਿਹੜੇ ਖਿਡਾਰੀ ਨਹੀਂ ਖੇਡ ਰਹੇ ਪਲੀਜ਼ ਇੱਕ ਸਾਈਡ ਤੋਂ ਅੱਗੇ ਬੈਠ ਜਾਣ ਜਿਹੜੀਆਂ ਟੀਮਾਂ ਨਹੀਂ ਖੇਡ ਰਹੀਆਂ। ਲੈ ਵੀ ਦਿੜਵੇ ਵਾਲਿਓ ਤੁਹਾਡੇ ਦੇ ਵਿੱਚ ਜਿਹੜੇ ਵੀਰ ਜ਼ਿਆਦਾ ਖੜੇ ਆ ਉਹਨਾਂ ਨੂੰ ਬੇਨਤੀ ਕਰ ਦਿਓ। ਇੱਕ ਪਾਸੇ ਗੁਰਪ੍ਰੀਤ ਵੀਰ ਵਾਲਾ, ਆਹ ਖਿਡਾਰੀ ਕਹਿੰਦੇ ਕਨੇਡਾ ਦੇ ਦੋ ਕੱਪਾਂ ਦਾ ਬੈਸਟ ਰਿਹਾ। ਇੱਕ ਵਾਰੀ ਮਲਸੀਆਂ ਵਾਲੇ ਕੁਲਜੀਤੇ ਦੇ ਨਾਲ ਜੁਆਇੰਟ, ਇੱਕ ਵਾਰੀ ਕਹਿੰਦੇ ਕਾਕੇ ਕਾਰੀ ਸਾਰੀ ਦੇ ਨਾਲ ਜੁਆਇੰਟ। ਉਧਰ ਏਕਮ ਹਠੂਰ ਉਹ ਵੀ ਕਹਿੰਦੇ ਪ੍ਰੀਤ ਦਾ ਜੇਤੂ, ਪਰ ਲੱਭੀ ਬੇਨੜੇ ਵਾਲਾ ਇਸ ਵੇਲੇ ਪਾਉਂਦਾ ਹੋਇਆ ਕਬੱਡੀ। ਇਹ ਹੈ ਬੇਨੜੇ ਵਾਲਾ ਲੱਭੀ ਮੇਰੇ ਵੀਰੋ, ਇਹ ਹੈ ਬੇਨੜੇ ਵਾਲਾ ਲੱਭੀ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਅਗਲੀ ਰੇਡ ਇਸ ਨੌਜਵਾਨ ਦੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪੈਣ ਜਾ ਰਹੀ ਹੈ ਸਾਡੇ ਵੀਰ ਗੁਰਤੇਜ ਜੀ। ਅਗਲੀ ਕਬੱਡੀ ਗੁਲਾਬ ਬੱਲਰਿਆਂ ਵਾਲਾ ਪੈ ਰਿਹਾ ਹੈ, ਕੌਣ ਜਫਾ ਲਾਉਣ ਦੀ ਕਰੇਗਾ ਕੋਸ਼ਿਸ਼। ਮਲੂਕਾ ਅਕੈਡਮੀ ਦੇ ਲਈ ਖੇਡਦਾ ਨੌਜਵਾਨ, ਉਧਰ ਸੋਨੀ ਜਾਂ ਫਿਰ ਕੌਣ ਜਫਾ ਲਾਉਣ ਦੀ ਕਰੇਗਾ ਹੋਰ ਕੋਸ਼ਿਸ਼। 30 ਸੈਕਿੰਡ ਦਾ ਵੀ ਤਾਂ ਹੈ ਸਮਾਂ, ਅੱਜ ਲੱਗੇ ਹੈ ਨਾ ਰੌਣਕਾਂ ਖੇਡ ਕਬੱਡੀ ਦੀਆਂ। ਵੱਜਦੇ ਆ ਧੱਕੇ, ਲੜਦੇ ਆ ਕਾਕੇ, ਪੈਂਦੇ ਨੇ ਪਟਾਕੇ, ਨੰਬਰ ਗੁਲਾਬ ਬੱਲਰਿਆਂ ਵਾਲੇ ਦੇ ਹਿੱਸੇ ਦੇ ਵਿੱਚ ਜੁੜਦਾ। ਹੈਲੋ ਹੈਲੋ ਹਾਂਜੀ, ਮੇਰੀ ਬੇਨਤੀ ਬਾਈ ਜੀ ਸੰਦੀਪ ਲੁੱਧਰ ਇਸ ਸਮੇਂ ਕਬੱਡੀ ਪਾਰਿਆ ਬਘੇਲ ਸਿੰਘ ਦਾ ਪੁੱਤਰ ਮਾਰ ਪੜਦੇ ਥਾਪੀ। ਉਧਰ ਜਲਾਲ ਵਾਲਾ ਦੱਸੀ ਬਈ ਨੌਜਵਾਨ ਸੰਦੀਪ ਲੁੱਧਰ ਮੇਰੇ ਵੀਰੇ, ਇਹ ਖਿਡਾਰੀ ਦਾ ਕਹਿੰਦੇ ਇੱਕ ਸੀਜ਼ਨ ਦੇ ਵਿੱਚ ਰਿਕਾਰਡ ਹੈ। ਲੈ ਵੀ ਜਾਫੀ ਦਾ ਨਾਂ ਜਿਹੜਾ ਦੱਸੀ ਨੌਜਵਾਨ ਕੀ ਹੈ। ਇੱਕ ਪਾਸੇ ਨੌਜਵਾਨ ਮੂਨਕ ਦੀ ਟੀਮ ਦਾ ਮੇਰੇ ਵੀਰੇ ਰੁਪਿੰਦਰ, ਜਾਫੀ ਦਾ ਨਾਂ ਮੈਨੂੰ ਹਜੇ ਤਿੰਨੇ ਖਿਡਾਰੀ ਨਹੀਂ ਦੱਸ ਕੇ ਗਏ ਵੀ ਕੀ ਹੈ ਬਾਈ, ਨਾਂ ਦੱਸੀ ਵੀ ਕੀ ਹੈ। ਇਹ ਢੰਡੋਲੀ ਵਾਲਾ ਜੱਸਾ, ਇੱਕ ਵਾਰੀ ਲਲਕਾਰਾ ਮਾਰ ਦੋ ਜੱਸੇ ਦੇ ਨਾਂ ਤੇ। ਲੈ ਵੀ ਜੱਸੀ ਬਾਈ ਸੁਭਾਅ ਆ ਜਿਹੜਾ ਵੱਖਰਾ ਹੈ,
दुनिया ऐन नजारा मेरे वीरो नजारा माण रही खेड कबड्डी का। मैं भी जसी भीरे ग्राउंड के जो रश है वो ज्यादा है पर खेड मैदान कायम आता पलवान फकीर सिंह का पुत्र मेरे वीरे जफा ला के अपनी टीम के लिए एक लखां जे पॉइंट का वादा कर रहा है। यह है गुरविंदर पलवान कालम आता मेरे वीरे। अगले मैच दी टीम दतार ते हठूर नाली खनौरी ते बग्गा पिंड यह टीम ग्राउंड चाहन लप्पी बेनड़े वाला इसलिए पा रहा कबड्डी। यह है बेनड़े वाला लप्पी मेरे वीर निंदी का कजन इसलिए पॉइंट लेके वापस जाता है अपनी टीम के लिए। निंदी का कजन बेनड़े वाला लप्पी निंदी हरजीत फ्रेंड कबड्डी क्लब पत्तो हीरा सिंह की टीम वालों खेलता है पर खेड मैदान आप देखिए इसलिए पैंती हुई रेड उधर भीमा संघा गुरप्रीत ते कालमा का पलवान दुनिया के महंगे जाफियां दे विच कहिंदे ना कालमा के पलवान का हुंदा है। कुलदीप बासी होनी हरदेव गिल होनी माण करदे ने मेलबर्न कबड्डी क्लब वाले मेरे वीर लो वेखिए खेड मैदान इस नौजवान संघे का जफा लगू के नहीं पर जस्सी बाई ग्राउंड जो रश है वो ज्यादा हो चुका है। आप एक बार बेनती कर दईए अगली कबड्डी फिर संदीप लुधर दिड़बे वाला पौन के लिए वाधा हो एक बार जोरदार ताड़िया मारते जेकर स्वाद आ रहा है। उधर मोनक वाला भेजा बच्चे हिक जमड़ के मेजा राज लहेड़ी दसदा एदी जाफ नारी है। यह उस पिंड का चौपर जिथे का गुलजारी है यह उस पिंड का चौपर जिथे का गुलजारी है। उधर पुठी बल्ले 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 पर संदीप लुधर कहना भी एवरी डेज संडे नॉट माई डियर हर दिन एतवार नहीं होंगे हर वारी जफा नहीं लगता और उधर एक महठूर हाथ खड़ा करके सारी संगत को दर्शन दे देगा। एक बारी ताड़ी मार दो मेरे पंजाबी वीर हठूर पिंड का एकम लै भी शरना है तू भी हाथ खड़ा कर भी नौजवाना शरना डगो रुमाने वाला मेरे वीर पत्तो हीरा सिंह की खेड क्लब का मिंटू सरपंच होना की खेड क्लब का नौजवान पर दूजे पासे कालमा का पलवान कालमा का पलवान मेरे वीर नौजवान ला तकड़ा जफा अपनी टीम के लिए पाने का वादा कर रहा है। बेनड़े वाला लप्पी अगली रेड पाने के लिए खेड मैदान में वाधा होया लदी इस समय 71 नंबर हाईवे से बसे है पिंड है 2010 का लोग बैठ रहे हैं बल्ले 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 सलाम नवी दर्शकों जे महिला चौक के टूरनामेंट का नजारा आ रहा है एक बार ललकारा मार के दसो है तो पहला राउंड ही है हे तो पहले राउंड का मेरा ख्याल है मैच चली जाते हैं दूजे राउंड ललकारा बड़ा हो जाना है। लै भी गुरप्रीत सराओ खुश है जसी जसी गुरप्रीत सराओ ने संपर्क करे जसवीर जैजी साडा वीर गुरप्रीत साडा वीर एडमिंटन तो पहुंचा हुआ मेरे वीर एडमिंटन सिटी ऑफ चैंपियन के तौर पर जाने जाता। दड़बा पिंड की टीम नोट कर लो जी जेतू रही है दड़बा पिंड की टीम इस मुकाबले की जेतू है। हठूर ते दताल ये टीम ग्राउंड के आ जाए हठूर वर्स दताल जशन जी ते साडे गुरसेव कोटड़ा जी गुरतेज कोटड़ा आ मैच भी बड़ा फसना होगा दोनों टीमों के सितार खिडारी खेल रहे उधर चिट्टी टी शर्ट के एक हठूर इधर अंतरराष्ट्रीय कबड्डी खिडारी पुजे अज लगे हैं मैं खेड कबड्डी दी रौनक अज जसवीर सिंह जेजी होनी भाई बेंत सिंह जी जेजी भाई गुरप्रीत कनेडा होनी अज बधाई का पात्र है लगे हैं मैं खेड कबड्डी दी रौनक आ भाई सेंटर लाइन से आओ जल्दी उधर गालमा वाले गुरविंदर के नाल फोटो खिचा रहे हैं उन्होंने फैन कबड्डी के अज उधर कौर सिंह जी साढ़े एस यू एस कॉलेज वाले चेयरमैन साहब अज बधाई के पात्र वे सहयोग है इस कबड्डी कप के लिए अज हाँ जी। इधर ज्योति भी खुश है ज्योति कहना यार फैन ने लुधर दे भी ज्योति नजारा है तो एक बार ताड़ी मार दे ज्योति साडा ज्योति वीर बड़िया सलाम है अज दे इस टूरनामेंट के लिए। उधर हठूर की टीम है जी चौंक वाले पासे है उधर कन्नी ते एक में दो नंबर ते नानक लगे हुए है अज कौन जितेगा मोटरसाइकिल दोनों टीम बड़िया शानदार टीम है। उधर भी नौजवान विदेशों के खेडे हरजीत हरी बिल्ले हरी हेलो हेलो हाँ जी लै भी भाई कबड्डी आ रहे हो
दर्शक नाले तो मैनू गाला कढ़ दे नाले थोनू गाला कढ़ दे जिहड़े आ कढ़ दे तो वखरे है जिहड़े बाहर बैठे 365 ते मैच देखदे आ वो वखरियां गाला सुननियां पैंदियां यार जिन्हें रेड नहीं पाउणी जफा नहीं लाउणा वो तो बैठ जाओ प्लीज मेरी बेनती जसवीर जैजी साडा वीर गुरप्रीत सराओ दे नाल आके संपर्क करे लै वी जसी भाई इधर आके गल सुनी उधर आ खिडारी कहिंदे नौजवान बिट्टू बलाचार होना दे सदे ते मेरे वीरो मैंबर सिद्ध मात्र हूं उधर रिकी अजनौत उन्होंने सदे ते नौजवान पुजा होया है दुआबे की धरती का नौजवान गढ़ शंकर का एरिया शाम 84 वाला फौजी इसलिए पढ़ लैके वापस गया अगली कबड्डी जताल के वालों स्टाज वाला गोली पाउण दे लगे ने वादा होया एमपी दे पिंड दा नौजवान है भगवंत मान उठ दा एमपी है हासे दा बादशाह पट दे थापी मारी अगे नानक जत्था लावेगा या फिर एक में जत्था लाउण दी कोशिश करेगा लगे हैं मां खेड़ कबड्डी दे रौनकां उधर नानक दे नाल टच कीता है एकम दे नाल पर सबल दा गोली दे कदम चम रही है ओ हिम्मत करे बड़ा कीप मेरे वीरो कि भारी जा शरीर मुंडा सिख सरदार है हिम्मत परे दा दीप कौड़ी दा स्टार है पिछले साल बीले दे विच कहंदे मिंटू सरपंच उहनां ने रिंकू बीले उहनां ने इस खिडारी नूं मोटरसाइकिल दे मान सम्मान दित्ते है आओ वेखिए पैंदी हुई कबड्डी नौजवान दीप हिम्मत परे वाला मेरे वीरो इसलिए पॉइंट लैके वापस जांदा होया अपनी टीम दे लई पॉइंट हठूर दी टीम दे लई जे ते अज दे टूर्नामेंट दीआं टीमां नूं देख के खुश हो इक वारी ताड़ी मारियो ताड़ी ओवें नहीं भाई जी जो मैच फसया हुंदा उदों भी ताड़ी तुसीं मारदे हो धुंद पैंदी है धुंद प्रेमी जी चले जाओ अगली कबड्डी फिर स्टाज पिंड दा गोरी पाउण दे लेकिन वादा है अज पिंटू दी घाट रड़क रही है क्योंकि इंटरसिटी कॉलेज दे मुकाबले खेड रहे नौजवान अगली कबड्डी फिर फौजी नाल पाउण दा लेकिन वादा है बग्गा पिंड ते खनौरी बग्गा पिंड ते खनौरी दीआं टीमां जिहड़ियां है वो जल्दी दे नाल ग्राउंड दे वल आ जाण बग्गा पिंड ते खनौरी इधर सुखा सुखा बाउंसर सिक्योरिटी गार्ड अज वड्डियां सेवावां है उधर आप देखिए खेल मैदान दे विच कहिंदे चाफी पूरी कोशिश करता पर आ खिडारी कहिंदे फौजी शाम 84 वाला हैप्पी कड्याणे वाला पुज्जा होया हुशियारपुर की धरती तो मेरे वीरो आओ आप देखिए नौजवान फौजी शाम 84 वाला सलामू का वीर सलामू नूं कल कहिंदे बेलजियम वाले सर्वे ने मेरे वीरो फरवरी के टूर्नामेंट के बुलेट मोटरसाइकिल माण बख्शे है शेरे पंजाब कबड्डी क्लब बेलजियम का बहुत बड़ा नाम है पर एक पासे एदा अड़ब सुभा मारे पुठे सीधे दा शरणा डगो रमाने वाला जफा नहीं ला सकिया ते पॉइंट रेडर दे हिस्से जा जुड़िया पॉइंट धावी दा बग्गा पिंड ते खनौरी अगली कबड्डी द्वीप नौजवान पाउण दे लई सिंह सरदार अगे ने वादा होया दशमेश पिता दे सिख कौम ते करज बड़े ने भारे नवी पीढ़ी ता नाल नशेदे रज के टाइम गुजारे गुरुआं दे फरमान तुसीं दिल चो भुलियो ना आखे कोटड़े वाला होए तुसीं नशे ते डुलियो ना अज नशा ते रहत जवानियां किहदे हिस्से दे विच 1 लाख रुपए आवेगा किहदे हिस्से दे विच मोटरसाइकिल आवेगा उधर स्टाज वाला गोली सामने एकम दे नाल हो गया मुकाबला अमना जनेतपुर एक महठूर जी धावियां नूं तकदे ने सदा कूर कूर जी ਪਰਦਾ ਕਸੂਤੇ ਜਾਂ ਬਿੱਟ ਵੇ ਦਗਾਲ ਦਾ ਗਿੱਟਿਆਂ ਤੋਂ ਚੱਕ ਲੈਂਦਾ ਸੱਪੀ ਖੀਰਾ ਵਾਲਦਾ ਗਿੱਟਿਆਂ ਤੋਂ ਚੱਕ ਲੈਂਦਾ ਸੱਪੀ ਖੀਰਾ ਵਾਲਦਾ ਇਹ ਇੱਕ ਮਹਾਠੂਰ ਜੀ ਨੇ ਕਹਿੰਦੇ ਟਰੈਕਟਰ ਜਿੱਤਿਆ ਮੇਰੇ ਵੀਰੋ ਵਰਲਡ ਕੱਪ ਦੇ ਵਿੱਚੋਂ ਲੈ ਵੀ ਖਿਡਾਰੀਓ ਪੰਡ ਬਣ ਕੇ ਨਾ ਖੜਿਆ ਕਰੋ ਕਿਸੇ ਦੇ ਕੰਮ ਦੇ ਵਿਚਾਲੇ ਅੜਿੱਕਾ ਨਹੀਂ ਬਣਨਾ ਚਾਹੀਦਾ ਇਹਨਾਂ ਦਾ ਕੰਮ ਆ ਕਬੱਡੀ ਦੇਖਣਾ ਅੜਿੱਕਾ ਨਾ ਬਣੋ ਜਿਹੜੇ ਮੇਰੇ ਵੀਰ ਖੜੇ ਆ ਗਰਾਊਂਡ ਦੇ ਵਿੱਚ ਉਹਨਾਂ ਨੂੰ ਬੇਨਤੀ ਆ ਆਪਾਂ ਇੱਕ ਸਾਈਡ ਤੇ ਹੋ ਕੇ ਬੈਠ ਜਾਈਏ ਇਹ ਆ ਨੌਜਵਾਨ ਫੌਜੀ ਸ਼ਾਮ 84 ਵਾਲਾ ਮੇਰੇ ਵੀਰੋ ਸ਼ਾਮ 84 ਵਾਲਾ ਫੌਜੀ ਮੈਂ ਸਮਾਪਤ ਖਨੌਰੀ ਤੇ ਬੱਗਾ ਪਿੰਡ ਨਹੀਂ ਆਇਆ ਹਜੇ ਤੱਕ ਖਨੌਰੀ ਤੇ ਬੱਗੇ ਪਿੰਡ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਉਹ ਟੀਮਾਂ ਗਰਾਊਂਡ ਦੇ ਵੱਲ ਆ ਜਾਣ ਖਨੌਰੀ ਤੇ ਬੱਗਾ ਪਿੰਡ ਦੀਆਂ ਟੀਮਾਂ ਇਸ ਮੈਚ 'ਚੋਂ ਹਠੂਰ ਦੀ ਟੀਮ ਨੋਟ ਕਰ ਲਿਓ ਜੀ ਜੇਤੂ ਰਹੀ ਹੈ ਹਠੂਰ ਦੀ ਟੀਮ ਇਸ ਮੁਕਾਬਲੇ ਦੀ ਜੇਤੂ ਟੀਮ ਰਹੀ ਹੈ ਖਨੌਰੀ ਤੇ ਬੱਗਾ ਖਨੌਰੀ ਤੇ ਬੱਗੇ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਟੀਮਾਂ ਗਰਾਊਂਡ ਦੇ ਵੱਲ ਆ ਜਾਣ ਬੱਗਾ ਪਿੰਡ ਤੇ ਖਨੌਰੀ ਕਲੀ ਵਾਲਾ ਮੇਰਾ ਵੀਰ ਗਰਾਊਂਡ ਦੇ ਵਿੱਚ ਆ ਕੇ ਕਲੀ ਜ਼ਰੂਰ ਪਾ ਦੇਵੇ ਕਲੀ ਵਾਲਾ ਮੇਰਾ ਵੀਰ ਗਰਾਊਂਡ ਦੇ ਵਿੱਚ ਕਲੀ ਜਿਹੜੀ ਜ਼ਰੂਰ ਪਾ ਦਿੱਤੀ ਜਾਵੇ
ਖਨੌਰੀ ਤੇ ਬੱਗਾ ਪਿੰਡ ਖਨੌਰੀ ਤੇ ਬੱਗਾ ਪਿੰਡ ਕੌਂਕੇ ਕਲਾਂ ਤੇ ਕਕਰਾਲਾ ਨਾਤਾ ਬਰੜਵਾਲ ਤੇ ਮਹਿਲਾ ਏ ਸੰਘਰੇੜੀ ਤੇ ਬਾਲਨੋ ਇਹ ਟੀਮਾਂ ਜਿਹੜੀਆਂ ਜਲਦੀ ਦੇ ਨਾਲ ਗਰਾਊਂਡ ਦੇ ਵੱਲ ਆ ਜਾਣ ਹਠੂਰ ਦੀ ਟੀਮ ਚੱਲਦੇ ਹੋਏ ਮੈਚ ਦੌਰਾਨ ਜੇਤੂ ਰਹੀ ਹੈ ਜੀ ਨੋਟ ਕਰ ਲਿਓ ਹਠੂਰ ਦੀ ਟੀਮ ਇਸ ਮੁਕਾਬਲੇ ਦੀ ਜੇਤੂ ਟੀਮ ਰਹੀ ਹੈ ਬੱਗਾ ਪਿੰਡ ਤੇ ਖਨੌਰੀ ਖਨੌਰੀ ਤੇ ਬੱਗਾ ਪਿੰਡ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਓ ਵੇਖੋ ਗਰਾਊਂਡ ਖਾਲੀ ਸੋਹਣਾ ਨਹੀਂ ਲੱਗਦਾ ਮੇਰੇ ਖਿਡਾਰੀ ਵੀਰੋ ਜਲਦੀ ਦੇ ਨਾਲ ਆਪਾਂ ਗਰਾਊਂਡ ਦੇ ਵਿੱਚ ਆਈਏ ਖਨੌਰੀ ਤੇ ਬੱਗਾ ਪਿੰਡ ਦੀਆਂ ਟੀਮਾਂ ਨੂੰ ਮੇਰੀ ਵਾਰ ਵਾਰ ਇਹ ਬੇਨਤੀ ਆ ਵੀ ਇਹ ਟੀਮਾਂ ਗਰਾਊਂਡ ਦੇ ਵੱਲ ਆ ਜਾਣ ਕਿਸੇ ਵੀ ਟੀਮ ਦਾ ਕੋਈ ਇੰਤਜ਼ਾਰ ਨਹੀਂ ਕੀਤਾ ਜਾਣਾ ਖਨੌਰੀ ਤੇ ਬੱਗਾ ਪਿੰਡ ਬਿੱਟੂ ਬਲਾਚੌਰ ਨੂੰ ਮੇਰੀ ਬੇਨਤੀ ਆ ਭੋਲੇ ਵਾਲੀ ਹੈ ਬਿੱਟੂ ਨੂੰ ਉਹ ਵੀ ਆ ਕੇ ਸਾਡਾ ਵੀਰ ਜਿਹੜਾ ਜੱਸੀ ਦੇ ਨਾਲ ਸਾਡੇ ਵੀਰ ਦੇ ਨਾਲ ਸੰਪਰਕ ਕਰ ਲਵੇ ਬਿੱਟੂ ਭੋਲੇ ਵਾਲੀ ਆ ਨਾਲ ਕਹਿੰਦੇ ਕਮਿਕਰ ਔਗੜ ਅੱਜ ਕਹਿੰਦੇ ਟੀਮਾਂ ਦੇ ਲਈ ਵੱਡੇ ਯੋਗਦਾਨ ਮੇਰੇ ਵੀਰੋ ਲੈਂਬਰ ਸਿੱਧਵਾਂ ਧਰੂ ਦੌਦਰ ਰਿੱਕੀ ਜਨੌਦ ਤੇ ਨਾਲ ਯੋਧਾ ਕੋਠਾ ਗੁਰੂ ਕਾ ਔਰ ਨਾਲ ਕਹਿੰਦੇ ਖੇਡ ਮੈਦਾਨ ਦੇ ਵਿੱਚ ਮੇਰੀ ਬੇਨਤੀ ਬੱਗਾ ਪਿੰਡ ਵਰਸੇਜ ਖਨੌਰੀ ਖਨੌਰੀ ਤੇ ਬੱਗਾ ਪਿੰਡ ਦੀਆਂ ਟੀਮਾਂ ਗਰਾਊਂਡ ਦੇ ਵੱਲ ਆ ਜਾਣ ਇੱਕ ਟੀਮ ਮੇਰਾ ਖਿਆਲ ਹੈ ਉਹ ਗਰਾਊਂਡ ਦੇ ਵਿੱਚ ਪਹੁੰਚ ਚੁੱਕੀ ਹੈ ਲੈ ਵੀ ਬਾਈ ਖਨੌਰੀ ਖਨੌਰੀ ਪਹੁੰਚ ਗਈ ਜੀ ਖਨੌਰੀ ਦੀ ਟੀਮ ਗਰਾਊਂਡ 'ਚ ਪਹੁੰਚ ਚੁੱਕੀ ਹੈ ਬੱਗਿਆਂ ਦੀ ਟੀਮ ਨੂੰ ਮੇਰੀ ਬੇਨਤੀ ਹੈ ਮੰਗੀ ਨੂੰ ਆਪਣੀ ਟੀਮ ਨੂੰ ਲੈ ਕੇ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਪਹੁੰਚੇ ਬੱਗਿਆਂ ਦੀ ਟੀਮ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਪਹੁੰਚੇ ਬੱਗਿਆਂ ਦੀ ਟੀਮ ਅੱਜ ਮੰਗੀ ਨੂੰ ਮੇਰੀ ਬੇਨਤੀ ਆਪਣੀ ਟੀਮ ਨੂੰ ਲੈ ਕੇ ਜਲਦੀ ਦੇ ਨਾਲ ਗਰਾਊਂਡ 'ਚ ਪਹੁੰਚੇ ਗਰਾਊਂਡ ਖਾਲੀ ਹੈ ਜੀ ਕੌਂਕੇ ਕਲਾਂ ਤੇ ਕਕਰਾਲਾ ਨਾਭਾ ਕੌਂਕੇ ਕਲਾਂ ਤੇ ਕਕਰਾਲਾ ਨਾਭਾ ਤਾੜੀ ਮਾਰ ਦੋ ਮੰਗੀ ਪੁੱਜ ਚੁੱਕਿਆ ਮੇਰੇ ਵੀਰੋ ਮੰਗੀ ਜਿਹੜੇ ਮੰਗੀ ਦੇ ਫੈਨ ਹੈ ਇੱਕ ਵਾਰੀ ਜ਼ੋਰਦਾਰ ਲਲਕਾਰਾ ਮਾਰਿਓ ਮੰਗੀ ਦੀ ਤੇ ਦੁਨੀਆ ਫੈਨ ਹੈ ਮੇਰੇ ਵੀਰੋ ਕਿ ਦੁਨੀਆ ਫੈਨ ਹੈ ਯਾਰਾਂ ਦੀ ਯਾਰ ਨੇ ਫੈਨ ਉਹਦੀਆਂ ਬਾਤਾਂ ਦੇ ਮੰਗੀ ਅੱਜ ਕਹਿੰਦੇ ਮੰਗੀ ਇਸੇ ਗਰਾਊਂਡ ਦੇ ਵਿੱਚ ਮੇਰੇ ਵੀਰੋ ਤੀਜੀ ਵਾਰ ਖੇਡਣ ਦੇ ਲਈ ਪੁੱਜਿਆ ਹੋਇਆ ਹੈ ਮੰਗੀ ਬੱਗਿਆਂ ਵਾਲਾ ਵੱਡਾ ਨਾਂ ਹੈ ਕਬੱਡੀ ਦੇ ਵਿੱਚ ਮੇਰੇ ਵੀਰੋ ਮੰਗੀ ਦਾ ਲੈਂਬਰ ਹੋਣਾ ਦੇ ਸੱਦੇ ਤੇ ਰਿੱਕੀ ਜਨੌਦ ਹੋਣਾ ਦੇ ਸੱਦੇ ਤੇ ਧਰੂ ਦੌਦਰ ਹੋਣਾ ਦੇ ਸੱਦੇ ਤੇ ਕਹਿੰਦੇ ਅੱਜ ਮੰਗੀ ਬੱਗਿਆਂ ਵਾਲਾ ਇਸ ਗਰਾਊਂਡ ਦੇ ਵਿੱਚ ਖੇਡ ਰਿਹਾ ਹੈ ਉਧਰ ਬੇਅੰਤ ਜੈਜੀ ਜਸਵੀਰ ਜੈਜੀ ਕਾਲਾ ਮੈਂਬਰ ਜੱਸੀ ਸਰਾਓ ਹਰਿੰਦਰ ਢਿੱਲੋਂ ਲਵਲੀ ਹੋਣਾ ਦਾ ਵਿੱਕੀ ਗਿੱਲ ਹੋਣਾ ਦਾ ਕੁਲਦੀਪ ਜਵੰਦੇ ਹੋਣਾ ਦਾ ਤੇ ਬਿੱਟੂ ਰੰਧਾਵੇ ਹੋਣਾ ਦਾ ਧੰਨਵਾਦ ਹੈ ਇੱਧਰ ਭੋਲੇ ਵਾਲੀਏ ਬਿੱਟੂ ਦਾ ਵੀ ਧੰਨਵਾਦ ਕਹਿੰਦੇ ਨਵਾਂ ਸ਼ਹਿਰ ਦੀ ਧਰਤੀ ਤੋਂ ਦੁਆਬੇ ਦੇ ਵਿੱਚੋਂ ਟੀਮਾਂ ਲੈ ਕੇ ਪੁੱਜਿਆ ਹੋਇਆ ਭੋਲੇ ਵਾਲੀਆ ਬਿੱਟੂ ਯਾਰੀ ਕਹਿੰਦੇ ਜੱਸੀ ਉਹਨਾਂ ਦੇ ਨਾਲ ਲੈਂਬਰ ਰਿੱਕੀ ਜਨੌਦ ਉਹਨਾਂ ਦੇ ਨਾਲ ਧਰੂ ਹੋਣਾ ਦੇ ਨਾਲ ਬਿੱਟੂ ਭੋਲੇ ਵਾਲੀਏ ਦਾ ਨਾਲ ਕਹਿੰਦੇ ਕਮਿੱਕਰ ਔਕੜ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹੈ ਆਓ ਬੱਗਾ ਪਿੰਡ ਦੀ ਟੀਮ ਖੇਡ ਮੈਦਾਨ ਦੇ ਵਿੱਚ ਮੰਗੀ ਆਪਣੇ ਕੁਝ ਨਵੇਂ ਖਿਡਾਰੀਆਂ ਦੇ ਨਾਲ ਸਾਫੀ ਹੋਣਾ ਦੇ ਨਾਲ ਕਹਿੰਦੇ ਪੁੱਜਾ ਹੋਇਆ ਖੇਡ ਮੈਦਾਨ ਦੇ ਵਿੱਚ ਮੇਰੀ ਬੇਨਤੀ ਜਲਦੀ ਦੇ ਨਾਲ ਪ੍ਰਦੀਪ ਜੀ ਆਪਾਂ ਮੈਚ ਜਿਹੜਾ ਸ਼ੁਰੂ ਕਰਵਾਵਾਂਗੇ ਇੱਧਰ ਬਿੱਟੂ ਭੋਲੇ ਵਾਲੀਏ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਜਿਹੜਾ ਸਾਡਾ ਵੀਰ ਅਚੇਚੇ ਤੌਰ ਤੇ ਅੱਜ ਇਸ ਟੂਰਨਾਮੈਂਟ ਦੇ ਵਿੱਚ ਟੀਮਾਂ ਨੂੰ ਲੈ ਕੇ ਪੁੱਜਾ ਹੋਇਆ ਸਨਮਾਨ ਜਿਹੜਾ ਜ਼ਰੂਰ ਬੇਨਤੀ ਹੈ ਜੀ ਸਨਮਾਨ ਬਿੱਟੂ ਭੋਲੇ ਵਾਲੀਏ ਦਾ ਕੀਤਾ ਜਾਣਾ ਗਰਾਊਂਡ ਦੇ ਵਿੱਚ ਬੱਗਾ ਪਿੰਡ ਦੀ ਟੀਮ ਜਿਹੜੀ ਦਿੜਵੇ ਵਾਲੀ ਸਾਈਡ ਪਹੁੰਚ ਚੁੱਕੀ ਮੇਰੇ ਵੀਰੋ ਔਰ ਦੂਜੇ ਪਾਸੇ ਖਨੌਰੀ ਦੀ ਟੀਮ ਅਗਲੇ ਮੈਚ ਦੇ ਲਈ ਕੌਂਕੇ ਤੇ ਕਕਰਾਲਾ ਨਾਭੇ ਦੀਆਂ ਟੀਮਾਂ ਜਿਹੜੀਆਂ ਉਹ ਗਰਾਊਂਡ ਦੇ ਵੱਲ ਆ ਜਾਣ ਕਿਉਂਕਿ ਵਰਸੀ ਕਕਰਾਲਾ ਨਾਭੇ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵੱਲ ਆ ਜਾਣ ਮੋਨੂ ਉੱਤੋਂ ਵਾਲੀ ਆ ਮੇਰੇ ਵੀਰੋ ਉੱਧਰ ਬਿੱਟੂ ਕਬੱਡੀ ਪਾ ਰਿਹਾ ਸਾਹਮਣੇ ਮੰਗ ਤੇ ਮੰਗੀ ਦੇ ਨਾਲ ਹੋ ਗਿਆ ਹੱਥ ਜੋੜੀ ਮਾਰਦੇ ਤਾੜੀਆਂ ਜੇਕਰ ਸਵਾਦ ਆ ਰਿਹਾ ਇੱਕ ਪਾਸੇ ਮੰਗੀ ਬੱਗਿਆਂ ਵਾਲਾ ਮੇਰੇ ਪੰਜਾਬੀ ਵੀਰੋ ਇਹ ਆ ਮੰਗੀ ਕਿ ਜੱਫਾ ਲਾਉਂਦਾ ਲਾ ਕੇ ਟੰਗੀ ਇਹ ਆ ਬੱਗਿਆਂ ਵਾਲਾ ਮੰਗੀ ਜਿਹਦਾ ਕਹਿੰਦੇ ਰਿਕਾਰਡ ਹੈ ਪਹਿਲੇ ਸਾਲ ਸਵਰਾਜ ਟਰੈਕਟਰ ਰੱਖੇ ਗਏ ਤੇ ਸਵਰਾਜ ਵੀ ਕਹਿੰਦੇ ਬੱਗਿਆਂ ਨੂੰ ਗਿਆ ਫਿਰ ਕਹਿੰਦੇ ਪ੍ਰੀਤ ਟਰੈਕਟਰ ਰੱਖੇ ਗਏ ਤੇ ਪ੍ਰੀਤ ਵੀ ਮੇਰੇ ਵੀਰੋ ਕਹਿੰਦੇ ਬੱਗਿਆਂ ਨੂੰ ਗਿਆ
ਅੱਜ ਮੇਰੇ ਵੀਰੋ ਕਬੱਡੀ ਦੇ ਵਿੱਚ ਕਹਿੰਦੇ ਪੰਜ ਵਰਲਡ ਕੱਪ ਹੋ ਚੁੱਕਾ ਜਿਹਦੇ ਤਿੰਨ ਟਰੈਕਟਰ ਬੱਗੇ ਪਿੰਡ ਦੇ ਵਿੱਚ ਗਏ ਹੈ ਤੇ ਗੁਰਦਾਸ ਮਾਨ ਨੇ ਇੱਕ ਫਿਲਮ ਬਣਾਈ ਸੀ ਸ਼ਹੀਦ ਤੇ ਮੁਹੱਬਤ ਬੂਟਾ ਸਿੰਘ ਜਿਹੜਾ ਬੂਟਾ ਸਿੰਘ ਹੈ ਮੇਰੇ ਵੀਰੋ ਉਹਦਾ ਪਿੰਡ ਵੀ ਬੱਗਾ ਪਿੰਡ ਹੈ ਸ਼ਾਹਕੋਟ ਦੇ ਲਾਗੇ ਕਿ ਮਿਹਰਦੀਨਾ ਜੇ ਰੱਬ ਦੀ ਨਜ਼ਰ ਹੋਵੇ ਬੰਦਾ ਆਣ ਕੇ ਫਿਰ ਭਲਵਾਨ ਬਣਦਾ ਹੈ ਉਧਰ ਮੰਗੀ ਦਾ ਕਹਿੰਦੇ ਚੇਲਾ ਇਸ ਸਾਲ ਵਿਸ਼ਵ ਕੱਪ ਦਾ ਬੈਸਟ ਜਾਫੀ ਰਿਹਾ ਹੈ ਲਓ ਖੇਡ ਮੈਦਾਨ ਦੇ ਵਿੱਚ ਮੰਗੀ ਦਾ ਭਤੀਜਾ ਗਿੰਦਾ ਬੱਗਿਆਂ ਵਾਲਾ ਆਹ ਲਾਉਂਦਾ ਹਰ ਤਕੜਾ ਜੱਫਾ ਤੇ ਪੁਆਇੰਟ ਇਸ ਵੇਲੇ ਜਾਫੀ ਦਾ ਲਓ ਅਗਲੀ ਰੇਡ ਬੋਤਲਾਂ ਵਾਲੇ ਦਾ ਕਮਲ ਪਾਉਣ ਦੇ ਲਈ ਵਾਧਾ ਹੋਇਆ ਉਧਰ ਅਗਲੀ ਕਬੱਡੀ ਪੈ ਚੁੱਕੀ ਹੈ ਚਾਰ ਹੀ ਆਠਾਂ ਦੇ ਵਿੱਚ ਕੌਣ ਜੱਫਾ ਲਾਉਣ ਦੀ ਕਰ ਰਿਹਾ ਕੋਸ਼ਿਸ਼ ਇੱਕੋ ਜਿਹੇ ਨੇਕਰਾਂ ਚ ਇੱਕੋ ਜਿਹੇ ਸ਼ੇਰ ਨੇ ਦੱਸਣੇ ਦੀ ਲੋੜ ਨਹੀਂ ਇਹ ਕਬੱਡੀ ਦੇ ਪਲੇਅਰ ਨੇ ਦੱਸਣੇ ਦੀ ਲੋੜ ਨਹੀਂ ਇਹ ਕਬੱਡੀ ਦੇ ਪਲੇਅਰ ਨੇ ਕਬੱਡੀ ਪਾਉਣ ਦੇ ਲਈ ਅੱਗੇ ਨੇ ਵਾਧਾ ਹੈ ਨੌਜਵਾਨ ਪ੍ਰਦੀਪ ਸਿਕੰਦਰ ਪ੍ਰਦੀਪ 365.com ਉਹ ਵੀ ਇੱਧਰ ਦੁੱਗਾ ਮਾਰੋ ਖੁਸ਼ੀ ਇੱਕ ਵਾਰੀ ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰੋ ਲੈ ਵੀ ਖੁਸ਼ੀ ਹੱਥ ਖੜਾ ਕਰ ਵੀ ਨੌਜਵਾਨਾਂ ਦੁੱਗਾ ਮਾਲਾ ਖੁਸ਼ੀ ਕਹਿੰਦੇ ਦੁਨੀਆ ਦਾ ਸਾਰ ਹੈ ਨਾਲ ਕਹਿੰਦੇ ਗਗਨ ਜੋਗੇ ਵਾਲੀ ਆ ਮੇਰੇ ਪੰਜਾਬੀ ਵੀਰੋ ਲੈ ਵੀ ਗਗਨ ਹੱਥ ਖੜਾ ਕਰ ਵੀ ਨੌਜਵਾਨਾਂ ਕਰਮੀ ਬਰੜ ਵਾਲੀ ਆ ਵੀ ਹੱਥ ਖੜਾ ਕਰੂ ਆਲੋਵਾਲ ਢੇਰੀਆਂ ਦਾ ਤੀਸ਼ਾ ਬਲ ਨੌ ਦਾ ਕਹਿੰਦੇ ਦੀਪਾ ਇਹ ਸਟਾਰ ਨੇ ਮੇਰੇ ਵੀਰੋ ਲਓ ਰਸ਼ੀਨ ਵਾਲੇ ਮੰਨੇ ਵਰਗੇ ਹਰ ਇੱਕ ਮੈਚ ਦੇ ਵਿੱਚ ਅੱਜ ਤੁਹਾਡੇ ਨਾਲ ਵਾਅਦਾ ਹੋਇਆ ਸੀ ਵੀ ਸਟਾਰ ਖੇਡਣਗੇ ਵਾਕਈ ਮੇਰੇ ਵੀਰੋ ਸਟਾਰ ਜਿਹੜੇ ਖੇਡ ਰਹੇ ਹੈ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਲਓ ਮੈਚ ਸਮਾਪਤ ਬੱਗਾ ਪਿੰਡ ਦੀ ਟੀਮ ਇਸ ਮੁਕਾਬਲੇ ਦੀ ਜੇਤੂ ਟੀਮ ਰਹੀ ਹੈ ਬੱਗਾ ਪਿੰਡ ਦੀ ਟੀਮ ਇਸ ਮੁਕਾਬਲੇ ਦੀ ਜੇਤੂ ਟੀਮ ਰਹੀ ਹੈ ਅੱਜ ਕਹਿੰਦੇ ਜਿੰਨੀਆਂ ਦੁਆਬੇ ਦੇ ਵਿੱਚੋਂ ਟੀਮਾਂ ਪੁੱਜੀਆਂ ਨੇ ਆਓ ਜੀ ਜਸਵੀਰ ਜੈਜੀ ਸਾਡਾ ਵੀਰ ਬਿੱਟੂ ਭੋਰੇ ਵਾਲੀ ਆ ਕਹਿੰਦੇ ਨਵਾਂ ਸ਼ਹਿਰ ਦੀ ਧਰਤੀ ਤੋਂ ਟੀਮਾਂ ਲੈ ਕੇ ਪੁੱਜਿਆ ਮੇਰੇ ਵੀਰ ਜਿਹਦੀ ਯਾਰੀ ਲੈਂਬਰ ਸਿੱਧਮਾ ਦੇ ਨਾਲ ਹੈ ਧਰੂ ਦੌਧਰ ਉਹਨਾਂ ਦੇ ਨਾਲ ਹੈ ਜੱਸੀ ਉਹਨਾਂ ਦੇ ਨਾਲ ਮੇਰੇ ਵੀਰੋ ਰਿੱਕੀ ਅਜਨੌਦ ਉਹਨਾਂ ਦੇ ਨਾਲ ਯਾਰੀ ਹੈ ਅੱਜ ਵਿਸ਼ੇਸ਼ ਤੌਰ ਤੇ ਗੁਰਪ੍ਰੀਤ ਸਰਾਓ ਨੇ ਸਾਡੇ ਖਜ਼ਾਨਚੀ ਸਾਹਿਬ ਪ੍ਰਦੀਪ 365 ਇਸ ਵੇਲੇ ਮਾਣ ਸਨਮਾਨ ਬਿੱਟੂ ਭੋਲੇ ਵਾਲੀਏ ਦਾ ਕੀਤਾ ਜਾ ਰਿਹਾ ਮੇਰੇ ਵੀਰੋ ਬਿੱਟੂ ਭੋਲੇ ਵਾਲੀਏ ਦਾ ਵਿਸ਼ੇਸ਼ ਉਧਰ ਸੁਲਤਾਨ ਵੀ ਕਹਿੰਦੇ ਸ਼ਮਸ਼ਪੁਰੀ ਆ ਮੇਰੇ ਵੀਰੋ ਕੇਸ਼ੀ ਬਰੜ ਵਾਲੀ ਆ ਅੱਜ ਤੇ ਕਹਿੰਦੇ ਵੱਡੇ ਸਟਾਰ ਹਰ ਇੱਕ ਮੈਚ ਦੇ ਵਿੱਚ ਮੇਰੇ ਵੀਰੋ ਖੇਡਣ ਦੇ ਲਈ ਪੁੱਜੇ ਹੋਏ ਹੈ ਅੱਜ ਟੀਮਾਂ ਜਿੰਨੀਆਂ ਵੀ ਪੁੱਜੀਆਂ ਅੱਜ ਮੇਰੇ ਵੀਰੋ ਸਿਰੇ ਦੀਆਂ ਟੀਮਾਂ ਇਸ ਖੇਡ ਮੈਦਾਨ ਦੇ ਵਿੱਚ ਪੁੱਜੀਆਂ ਲਓ ਮੈਚ ਕੌਂਕੇ ਤੇ ਕਕਰਾਲਾ ਨਾਭਾ ਸਾਡੇ ਜਸ਼ਨ ਜੀ ਤੇ ਗੁਰਤੇਜ ਕੋਟੜਾ ਕੌਂਕਿਆਂ ਦੀ ਟੀਮ ਜੇਤੂ ਲਿਖ ਲਿਓ ਜੀ ਕੌਂਕਿਆਂ ਦੀ ਟੀਮ ਜੇਤੂ ਲਿਖ ਲਿਓ ਬਿਨਾਂ ਸਰ ਰੁਪਿੰਦਰ ਐਸਨ ਅਗਲਾ ਮੈਚ ਕਿਹੜਾ ਇੱਧਰੋਂ ਲੌਸ ਕਰਦੇ ਤਾਂ ਕਿ ਆਪਾਂ ਜਲਦੀ ਟੀਮਾਂ ਬੁਲਾ ਸਕੀਏ ਵਰਣਵਾਲ ਤੇ ਮਹਿਲਾ ਚੌਕ ਏ ਵਰਣਵਾਲ ਤੇ ਮਹਿਲਾ ਚੌਕ ਏ ਦੀ ਟੀਮ ਖੇਡਦੇ ਮੈਦਾਨ ਦੇ ਵਿੱਚ ਆ ਜਾਏ ਕੌਂਕਿਆਂ ਦੀ ਟੀਮ ਜੇਤੂ ਲਿਖ ਲਿਓ ਜੀ ਵਰਣਵਾਲ ਜੇਤੂ ਲਿਖ ਲਿਓ ਬਲ ਨੌ ਤੇ ਸੰਗਰੇੜੀ ਦੀਆਂ ਟੀਮਾਂ ਖੇਡਦੇ ਮੈਦਾਨ ਦੇ ਵਿੱਚ ਆਉਣਾ ਬਲ ਨੌ ਜੇਤੂ ਲਿਖ ਲਿਓ ਬਲ ਨੌ ਜੇਤੂ ਲਿਖ ਲਿਓ ਨਾਲ ਦੂਸਰੇ ਰਾਊਂਡ ਦੀਆਂ ਟਾਈਆਂ ਦਿਓ ਜੀ ਕੌਂਕਿਆਂ ਦੀ ਟੀਮ ਜੇਤੂ ਲਿਖ ਲਿਓ ਅਮਨਾ ਕੌਂਕਿਆਂ ਵਾਲਾ ਵਿਸ਼ੇਸ਼ ਤੌਰ ਤੇ ਪੁੱਜਿਆ ਦੁਨੀਆ ਦਾ ਸਟਾਰ ਅਮਨਾ ਇੱਧਰ ਗਰਾਊਂਡ 'ਚ ਆ ਕੇ ਪ੍ਰਧਾਨ ਜੀ ਨਾਲ ਸੰਪਰਕ ਕਰੇਗਾ ਅਮਨ ਵੀਰ ਗਰਾਊਂਡ 'ਚ ਅਮਨ ਕੌਂਕਿਆਂ ਵਾਲਾ ਉਹ ਗਰਾਊਂਡ ਦੇ ਵਿੱਚ ਆਵੇਗਾ ਬਾਬਾ ਬੁੱਢਾ ਜੀ ਕਲੱਬ ਬੇਲੜਾ ਵਰਸੇ 'ਚ ਰਾਮ ਸ਼ਰਤ ਨਹੌਲੇ ਦੀ ਟੀਮ ਦੂਸਰੇ ਰਾਊਂਡ ਦਾ ਪਹਿਲਾ ਮੈਚ ਖੇਡਣ ਲਈ ਪੁੱਜੇਗੀ ਡਿੜਬਾ ਤੇ ਤਲੌਰੀ ਕਕਰਾਲਾ ਭਾਈਕਾ ਤੇ ਰਵਿਦਾਸ ਕਬਾੜੀ ਕਲੱਬ ਝਨੇੜੀ ਡਿੜਬਾ ਮੰਡੀ ਤੇ ਧੰਡੀਵਾਲ ਲਸਾੜਾ ਗਿੱਲ ਤੇ ਬਿਦਲੋ ਪੰਜ ਗਰਾਈਆਂ ਤੇ ਖੀਲੜੀਆਂ ਸਾਡੇ ਦਰਮਿਆਨ ਪਟਿਆਲ ਤੇ ਮਾੜੂਕੇ ਤੇ ਟੀਮਾਂ ਗਰਾਊਂਡ ਦੇ ਵਿੱਚ ਆਉਣਗੀਆਂ ਸਤਿਗੁਰ ਸਿੰਘ ਜੀ ਨਮੋਲ ਜ਼ਿਲ੍ਹਾ ਪ੍ਰਧਾਨ ਅਕਾਲੀ ਦਲ ਬਾਦਲ ਈਸ਼ਵਰ ਸਿੰਘ ਈਸ਼ਵਰਜੀਤ ਸਿੰਘ ਮਿੱਠੂ ਸੀਨੀਅਰ ਅਕਾਲੀ ਆਗੂ ਵੀ ਸਾਡੇ ਕੋਲ ਪਹੁੰਚ ਗਏ ਨੇ ਨਿੱਗੀ ਜੀ ਆਇਆ ਵੈਲਕਮ ਸਵਾਗਤਮ ਬੁੱਢਾ ਕਲੱਬ ਬੇਲੜਾ ਤੇ ਰਾਮਸਰ ਧਨੌਲੇ ਦੀਆਂ ਟੀਮਾਂ ਨੂੰ ਮੈਂ ਬੇਨਤੀ ਕਰ ਰਿਹਾ ਦੂਸਰੇ ਰਾਊਂਡ ਦਾ ਪਹਿਲਾ ਮੈਚ ਖੇਡਣ ਲਈ ਖੇਡਦੇ ਮੈਦਾਨ ਦੇ ਵਿੱਚ ਪੁੱਜਣ
ਬਾਬਾ ਬੁੱਢਾ ਕਲੱਬ ਬੇਲੜਾ ਤੇ ਰਾਮਸਰ ਧਨੌਲੇ ਦੀ ਟੀਮ ਖੇਡ ਦੇ ਮੈਦਾਨ ਦੇ ਵਿੱਚ ਪੁੱਜਾ ਵੇ ਬਰੜ ਬਾਲ ਜੇਤੂ ਲਿਖ ਲਿਓ ਜੀ ਤੇ ਬਲ ਨੌ ਦੀ ਟੀਮ ਜੇਤੂ ਲਿਖ ਲਿਓ ਰਵੀ ਆਲੋ ਬਾਲ ਢੇਰੀਆਂ ਵਾਲਾ ਕਾਉਂਟੀ ਦਾ ਸਟਾਰ ਪੁੱਜਾ ਹੋਇਆ ਬਲ ਨੌ ਦੀ ਟੀਮ ਦੇ ਵਿੱਚ ਦੀਪੇ ਦੇ ਨਾਲ ਯਾਰੀ ਹੈ ਅੱਜ ਵਿਸ਼ੇਸ਼ ਤੌਰ ਤੇ ਪੁੱਜਾ ਹੋਇਆ ਬਲ ਨੌ ਵੀ ਜੇਤੂ ਲਿਖ ਲਿਓ ਤੇ ਜਿਹੜੀ ਟੀਮ ਬਰੜ ਬਾਲ ਦੀ ਉਹ ਵੀ ਜੇਤੂ ਲਿਖ ਲਿਓ ਬੁੱਢਾ ਕਲੱਬ ਬੇਲੜਾ ਤੇ ਰਾਮਸਰ ਧਨੌਲੇ ਦੀ ਟੀਮਾਂ ਖੇਡ ਦੇ ਮੈਦਾਨ ਦੇ ਵਿੱਚ ਆ ਜਾਣਗੀਆਂ ਬੇਨਤੀ ਦੂਸਰੇ ਰਾਊਂਡ ਦਾ ਪਹਿਲਾ ਮੈਚ ਜਿਹੜਾ ਖੇਡਿਆ ਜਾਣਾ ਇਸ ਟੀਮ ਨੂੰ ਕੀਤੀ ਜਾ ਰਹੀ ਹੈ ਰਾਮਸਰ ਧਨੌਲਾ ਤੇ ਬਾਬਾ ਬੁੱਢਾ ਕਲੱਬ ਬੇਲੜਾ ਦਰਸ਼ਨ ਕੋਚ ਸਾਹਿਬ ਉਹ ਦੁੱਗਾਂ ਦੇ ਖੁਸ਼ੀ ਦੇ ਨਾਲ ਸੰਪਰਕ ਕਰਨਗੇ ਬੇਨਤੀ ਹੈ ਦਰਸ਼ਨ ਕੋਚ ਜੀ ਦੁੱਗਾਂ ਦੇ ਖੁਸ਼ੀ ਦੇ ਨਾਲ ਸੰਪਰਕ ਕਰ ਲੈਣਗੇ ਬੇਨਤੀ ਕੀਤੀ ਜਾ ਰਹੀ ਹੈ ਠੇਕੇਦਾਰ ਬਲਵਿੰਦਰ ਸਿੰਘ ਜੀ ਸੰਗਤੀ ਵਾਲਾ ਉਹਨਾਂ ਵੱਲੋਂ ਇਸ ਟੂਰਨਾਮੈਂਟ ਦੇ ਲਈ 5100 ਰੁਪਏ ਦਾ ਯੋਗਦਾਨ ਦਿੱਤਾ ਗਿਆ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਬੁੱਢਾ ਕਲੱਬ ਬੇਲੜਾ ਤੇ ਰਾਮਸਰ ਧਨੌਲੇ ਦੀਆਂ ਟੀਮਾਂ ਨੂੰ ਮੈਂ ਬੇਨਤੀ ਕਰ ਰਿਹਾ ਵੀ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਓ ਜਿੱਥੇ ਵੀ ਸਾਡੀ ਆਵਾਜ਼ ਸੁਣਦਾ ਹੈ ਮੈਦਾਨ ਚੋਂ ਕਮਲ ਖੋਕਰ ਰਾਮਸਰ ਧਨੌਲਾ ਜਸ਼ਨ ਹਾਂਜੀ ਤੂਰੇ ਆਇਆ ਐਂਟਰੀ ਕਾਊਂਟਰ ਕੋਲੇ ਤੇ ਬੁੱਢਾ ਕਲੱਬ ਬੇਲੜੇ ਦੀ ਟੀਮ ਖੇਡ ਦੇ ਮੈਦਾਨ ਦੇ ਵਿੱਚ ਆ ਜਾਏਗੀ ਇਸ ਟੀਮ ਨੂੰ ਬੇਨਤੀ ਕੀਤੀ ਜਾ ਰਹੀ ਹੈ ਦਰਸ਼ਨ ਬੱਚੀ ਦੀਪਕ ਬਾਲਨ ਉਹਦੇ ਨਾਲ ਸੰਪਰਕ ਕਰੇਗਾ ਦਰਸ਼ਨ ਬੱਚੀ ਦੋਗਾਂ ਦੇ ਖੁਸ਼ੀ ਤੇ ਦੀਪਕ ਬਾਲਨ ਉਹਦਾ ਇੱਧਰ ਸੱਦ ਰਹੇ ਨੇ ਐਂਟਰੀ ਟੇਬਲ ਤੇ ਆ ਕੇ ਸੰਪਰਕ ਕਰ ਲੈਣ ਬੇਨਤੀ ਕੀਤੀ ਜਾ ਰਹੀ ਹੈ ਬੁੱਢਾ ਕਲੱਬ ਬੇਲੜਾ ਤੇ ਰਾਮਸਰ ਧਨੌਲੇ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆਉਣਗੀਆਂ ਬੁੱਢਾ ਕਲੱਬ ਬੇਲੜਾ ਤੇ ਰਾਮਸਰ ਧਨੌਲੇ ਦੀਆਂ ਟੀਮਾਂ ਕਿਉਂ ਨਹੀਂ ਗਰਾਊਂਡ ਦੇ ਵਿੱਚ ਆ ਰਹੀਆਂ ਬਈ ਰਾਮਸਰ ਧਨੌਲਾ ਤੇ ਬੁੱਢਾ ਕਲੱਬ ਬੇਲੜੇ ਦੀਆਂ ਟੀਮਾਂ ਖੇਡਦੇ ਮੈਦਾਨ ਦੇ ਵਿੱਚ ਆ ਜਾਣਾ ਕੋਟੜਾ ਜੀ ਤੁਸੀਂ ਮੈਕ ਦੇ ਕੇ ਉਧਰ ਟਾਈਮ ਵਾਲੇ ਟੇਬਲ ਤੇ ਬੈਠ ਜਾਓ ਕਿਉਂਕਿ ਉਧਰ ਜੋ ਅਨਾਊਂਸਮੈਂਟ ਹੋਵੇਗੀ ਤੁਸੀਂ ਕਰ ਦਿਓ ਕਮਲ ਜੀ ਨੂੰ ਮੈਕ ਦੇ ਦਿਓ ਬਾਬਾ ਬੁੱਢਾ ਕਲੱਬ ਬੇਲੜਾ ਤੇ ਰਾਮਸਰ ਧਨੌਲੇ ਦੀਆਂ ਟੀਮਾਂ ਖੇਡਦੇ ਮੈਦਾਨ ਦੇ ਵਿੱਚ ਆ ਜਾਣ ਬੇਨਤੀ ਦੂਸਰੇ ਰਾਊਂਡ ਦਾ ਜਿਹੜਾ ਪਹਿਲਾ ਮੈਚ ਹੋਵੇਗਾ ਬਾਬਾ ਬੁੱਢਾ ਕਲੱਬ ਬੇਲੜਾ ਤੇ ਰਾਮਸਰ ਧਨੌਲੇ ਦੀਆਂ ਟੀਮਾਂ ਦਾ ਉਧਰ ਸਾਡੇ ਸਤਿਗੁਰ ਸਿੰਘ ਜੀ ਨਮੋਲ ਜ਼ਿਲ੍ਹਾ ਪ੍ਰਧਾਨ ਜੂਥ ਅਕਾਲੀ ਦਲ ਜੋ ਸਾਡੇ ਵਿਚਕਾਰ ਪੁੱਜੇ ਨੇ ਸ਼ੇਰੇ ਪੰਜਾਬ ਸਪੋਰਟਸ ਕਲੱਬ ਜੀ ਆਖਰੀ ਹੈ ਨਾਲ ਸਾਡਾ ਵੱਡਾ ਵੀਰ ਬਾਈ ਈਸ਼ਵਰਵੀਰ ਸਿੰਘ ਜੀ ਮਿੱਠੂ ਸ਼ਾਹੜ ਵਾਲੇ ਸੀਨੀਅਰ ਅਕਾਲੀ ਆਗੂ ਮੇਰੇ ਵੀ ਉਹ ਵੀ ਸਾਡੇ ਵਿਚਕਾਰ ਨੇ ਜੀ ਆਖਿਆ ਜਾ ਰਿਹਾ ਸ਼ੇਰੇ ਪੰਜਾਬ ਸਪੋਰਟਸ ਕਲੱਬ ਵੱਲੋਂ ਬੁੱਢਾ ਕਲੱਬ ਬੇਲੜਾ ਤੇ ਰਾਮਸਰ ਧਨੌਲੇ ਦੀ ਟੀਮ ਨੂੰ ਬੁਲਾ ਕਮਲ ਰਾਮਸਰ ਧਨੌਲਾ ਤੇ ਬੁੱਢਾ ਕਲੱਬ ਬੇਲੜੇ ਦੀ ਟੀਮ ਗਰਾਊਂਡ ਚ ਆਵੇਗੀ ਧਨੌਲਾ ਤੇ ਬੇਲੜਾ ਦੀ ਟੀਮਾਂ ਨੂੰ ਬੇਨਤੀ ਵੀ ਜਲਦੀ ਗਰਾਊਂਡ ਦੇ ਵਿੱਚ ਜਾਣ ਜਿਸ ਤਰ੍ਹਾਂ ਅੱਜ ਮਹਿਲਾ ਚੌਂਕ ਦੇ ਵਿੱਚ ਕਬੱਡੀ ਕੱਪ ਹੋ ਰਿਹਾ ਹੈ ਕੱਲ ਨੂੰ ਨਮੋਲ ਦਾ ਕਬੱਡੀ ਕੱਪ ਖੇਡਿਆ ਜਾਣਾ ਹੈ ਸਰਦਾਰ ਸਤਿਗੁਰ ਸਿੰਘ ਜੀ ਨਮੋਲ ਦੱਸ ਰਹੇ ਨੇ ਵੀ ਓਪਨ ਦੇ ਫੈਡਰੇਟਰ ਤੇ ਜਾਫੀ ਨੂੰ ਕੱਲ ਨੂੰ ਨਮੋਲ ਦੇ ਵਿੱਚ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ ਹੈਲੋ ਹਾਂਜੀ ਦਰਸ਼ਨ ਬਾਜੀ ਜੀ ਘਰਾਂ ਚੋਂ ਇੱਥੇ ਸਟੇਜ ਐਂਟਰੀ ਕਾਊਂਟਰ ਦੇ ਸਾਹਮਣੇ ਗੁਰਪ੍ਰੀਤ ਜੀ ਨੂੰ ਮਿਲਣ ਜੀ ਗੁਰਪ੍ਰੀਤ ਕਨੇਡਾ ਖੁਸ਼ੀ ਦੁੱਗਾ ਜੀ ਉਹਨਾਂ ਨੂੰ ਆ ਕੇ ਮਿਲਣ ਦਰਸ਼ਨ ਬੱਜੀ ਘਰਾਂ ਚੋਂ ਜਲਦੀ ਬਣ ਜਾਣ ਜੀ ਦੋਨੋਂ ਟੀਮਾਂ ਬਾਬਾ ਬੁੱਢਾ ਬੇਲੜਾ ਤੇ ਰਾਮਸਰ ਧਨੌਲਾ ਦੂਸਰਾ ਮੈਚ ਹੈ ਜੜਵਾ ਤੇ ਧਨੌਰੀ ਹਰਿਆਣਾ ਤੀਸਰਾ ਮੈਚ ਹੈ ਗਗਰਾਲਾ ਭਾਈਕਾ ਤੇ ਰਵੀਦਾਸ ਝਨੇੜੀ ਚੌਥਾ ਮੈਚ ਹੈ ਜੜਵਾ ਮੰਡੀ ਤੇ ਧੰਦੀਵਾਲ ਪੰਜਵਾਂ ਮੈਚ ਹੈ ਲਸਾੜਾ ਗਿੱਲ ਤੇ ਬਿਰਦ ਨੂੰ ਛੇਵਾਂ ਮੈਚ ਹੈ ਪੰਜ ਗਰਾਈਆਂ ਤੇ ਖਿਲ ਰਹੀਆਂ ਬਈ ਬੇਨਤੀ ਬਾਬਾ ਬੁੱਢਾ ਕਲੱਬ ਬੇਲੜੇ ਦੀ ਟੀਮ ਨੂੰ ਰੋਕੀ ਵੀਰਾ ਆ ਜਾਓ ਜਿੱਥੇ ਬਾਤ ਸੁਣਦੇ ਹੋ ਉੱਧਰ ਬਾਬਾ ਕੇਸ਼ਵ ਸ਼ੇਖ ਜੀ ਪੰਚਾਇਤ ਮੈਂਬਰ ਤੋਂਗਾ ਵਾਲੇ ਉਹ ਵੀ ਪੁੱਜੇ ਨੇ ਜੀ ਆਇਆਂ ਧੰਨਵਾਦ ਜੀ ਬੇਨਤੀ ਬਾਬਾ ਬੁੱਢਾ ਕਲੱਬ ਬੇਲੜੇ ਦੀ ਟੀਮ ਨੇ ਵੀ ਜਲਦੀ ਨਾਲ ਖੇਡਦੇ ਮੈਦਾਨ ਦੇ ਵਿੱਚ ਆਵੇ ਜਿੱਥੇ ਵੀ ਸਾਡੀ ਆਵਾਜ਼ ਸੁਣਦੀ ਹੈ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਜਾਲ ਨਹੀਂ ਟੱਪਣਾ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਮੈਚ ਦੇਖਣੇ ਨੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਜਾਲ ਨਹੀਂ ਟੱਪਣਾ ਪਿਆਰ ਦੇ ਨਾਲ ਮੈਚ ਦੇਖੋ 19 ਤੇ 20 ਤਰੀਕ ਹੈ ਜਿਹੜੀ ਉਹ ਜਸ਼ਨ ਜੀ ਫਲੇੜਾ ਦੇ ਕਬੱਡੀ ਕੱਪ ਦੀ ਹੈ ਸਾਡੇ ਵੀਰ ਗੁਰਪਿਆਰ ਸਿੰਘ ਜੀ ਚੱਠਾ ਦੱਸ ਰਹੇ ਨੇ ਵੀ ਸੁਖਵਿੰਦਰ ਸਿੰਘ ਜੀ ਸਰਪੰਚ ਸਾਹਿਬ ਨਾਰਥ ਫੈਡਰੇਸ਼ਨ ਦੀਆਂ 8 ਟੀਮਾਂ ਖੇਡਣਗੀਆਂ ਪਹਿਲਾ ਨਾਮ 1.5 ਲੱਖ ਤੇ 1 ਲੱਖ ਰੁਪਇਆ ਹੋਣਾ ਹੈ ਅੱਜ ਮਹਿਲਾ ਚੌਕ ਦਾ ਕਬੱਡੀ ਕੱਪ ਖੇਡਿਆ ਜਾ ਰਿਹਾ ਦੋਨੋਂ ਟੀਮਾਂ ਨੂੰ ਬੇਨਤੀ ਕਰਦੇ ਹਾਂ ਵੀ ਜਲਦੀ ਆਓ ਬੇਲੜਾ ਤੇ ਰਾਮਸਰ ਧਨੌਲਾ ਬੁੱਢਾ ਦੇ ਕਲੱਬ ਬੇਲੜੇ ਦੀ ਟੀਮ ਸਕ੍ਰੈਚ ਕਰਨ ਜਾ ਰਿਹਾ ਸੀ ਬਾਬਾ ਬੁੱਢਾ ਕਲੱਬ ਬੇਲੜੇ ਦੀ ਟੀਮ ਨੋਟ ਕਰ ਲਈ ਤੁਹਾਡੀ ਟੀਮ ਸਕ੍ਰੈਚ ਹੋਣ ਜਾ ਰਹੀ ਹੈ ਬੇਨਤੀ ਹੈ ਕਿ ਗਰਾਊਂਡ ਬਿਲਕੁਲ ਖਾਲੀ ਪਿਆ ਪਲੇਅਰ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆ ਜਾਣ ਬੇਨਤੀ ਤੁਹਾਨੂੰ ਕੀਤੀ ਜਾ ਰਹੀ ਹੈ ਵੀ ਤੁਸੀਂ ਗਰਾਊਂਡ ਦੇ ਵਿੱਚ ਆ ਜਾਓ ਬੇਨਤੀ ਹੈ ਰਵਿੰਦਰ ਮਾਨ ਜੀ
ਸਾਡੇ ਬੜਬਰ ਪ੍ਰੇਮੀ ਜੀ ਉਹਨਾਂ ਨੂੰ ਮਿਲਣ ਜੀ ਰਵਿੰਦਰ ਮਾਨ ਸਾਡੇ ਖਜ਼ਾਨਾ ਮੰਤਰੀ ਮੇਜਰ ਸਿੰਘ ਜੀ ਜਥੇਦਾਰ ਉਹ ਗੱਡੀ ਕੋਲੇ ਪਹੁੰਚ ਜਾਣਾ ਦਰਸ਼ਨ ਬੱਜੀ ਗਰਾਊਂਡ ਦੇ ਵਿੱਚ ਸਾਡੇ ਗੁਰਪ੍ਰੀਤ ਜੀ ਨੂੰ ਮਿਲੇ ਜਲਦੀ ਸਾਡੇ ਦਰਸ਼ਨ ਬੱਜੀ ਜੀ ਕਬੱਡੀ ਕੋਚ ਮੈਚ ਜਿਹੜਾ ਦਰਸ਼ਨ ਵੀਰ ਰਾਮਸਰ ਧਨੌਲਾ ਵਰਸੀ ਜੀ ਜਿਹੜਾ ਇਸ ਸਮੇਂ ਖੇਡਦੇ ਮੈਦਾਨ ਦੇ ਵਿੱਚ ਬਾਬਾ ਬੁੱਢਾ ਜੀ ਕਲੱਬ ਬੇਨੜੇ ਦੀ ਟੀਮ ਆ ਉਧਰ ਸਤਿਗੁਰੂ ਸਿੰਘ ਜੀ ਨਮੋਲ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨਾਲ ਸਾਡੇ ਵੱਡੇ ਵੀਰ ਬਾਈ ਈਸ਼ਵਰਵੀਰ ਸਿੰਘ ਜੀ ਮਿੱਠੂ ਸ਼ਾਹੜ ਵਾਲੇ ਵਿਸ਼ੇਸ਼ ਤੌਰ ਤੇ ਪੁੱਜੋ ਨੇ ਧੰਨਵਾਦ ਆ ਇਹਨਾਂ ਦਾ ਵੱਡਾ ਮਾਣ ਸਨਮਾਨ ਅੱਜ ਦੇ ਕਬੱਡੀ ਕੱਪ ਦੇ ਉੱਤੇ ਉਧਰ ਮੈਚ ਸ਼ੁਰੂ ਕਰਵਾ ਦਿਓ ਜੀ ਬੇਨਤੀ ਹੈ ਮੈਚ ਜਿਹੜਾ ਜਲਦੀ ਨਾਲ ਸ਼ੁਰੂ ਕਰਵਾ ਦਿਓ ਉਧਰ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਰਦਾਰ ਈਸ਼ਵਰਵੀਰ ਸਿੰਘ ਜੀ ਮਿੱਠੂ ਉਹਨਾਂ ਵੱਲੋਂ 1,00,000 ਰੁਪਇਆ ਪਿੰਡ ਦੇ ਵਿੱਚ ਜਿਹੜੀਆਂ ਲਾਈਟਿੰਗ ਹੁੰਦੀਆਂ ਪਿੰਡ ਦੇ ਵਿੱਚ ਹਰ ਮੋੜ ਤੇ ਲਾਈਟਾਂ ਜਿਹੜੀਆਂ ਲੱਗਣੀਆਂ ਨੇ 1,00,000 ਰੁਪਇਆ ਦਿੱਤਾ ਗਿਆ ਇੱਕ ਵਾਰੀ ਤਾੜੀ ਮਾਰ ਦਿਓ ਕਰਾ ਮਹਿਲਾ ਚੌਂਕ ਦੇ ਪਿੰਡ ਦੇ ਲਈ 1,00,000 ਰੁਪਇਆ ਲਾਈਟਾਂ ਪਿੰਡ ਦੇ ਵਿੱਚ ਲੱਗਣਗੀਆਂ ਈਸ਼ਵਰਵੀਰ ਸਿੰਘ ਜੀ ਮਿੱਠੂ ਜ਼ਿਲ੍ਹਾ ਪ੍ਰੀਸ਼ਦ ਦੇ ਸਤਿਕਾਰਯੋਗ ਮੈਂਬਰ ਸਾਹਿਬਾਨ ਜੋ ਸਾਡੇ ਵਿਚਕਾਰ ਨੇ ਨਾਲ ਸਾਡਾ ਵੀਰ ਸਤਿਗੁਰੂ ਸਿੰਘ ਅਨਮੋਲ ਕੱਲ੍ਹ ਦਾ ਕਬੱਡੀ ਕੱਪ ਅਨਮੋਲ ਦੇ ਵਿੱਚ ਹੋਵੇਗਾ ਸਤਿਗੁਰੂ ਸਿੰਘ ਜੀ ਅਨਮੋਲ ਉਹਨਾਂ ਵੱਲੋਂ ਅੱਜ ਦੇ ਕਬੱਡੀ ਕੱਪ ਦੇ ਲਈ 2,100 ਦਾ ਵੱਡਾ ਯੋਗਦਾਨ ਪਾਇਆ ਗਿਆ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਤਿਗੁਰ ਸਿੰਘ ਜੀ ਨਮੋਲ ਜ਼ਿਲ੍ਹਾ ਜੂਥ ਦੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ 21,000 ਅੱਜ ਦੇ ਕਬੱਡੀ ਕੱਪ ਦੇ ਲਈ ਤੇ ਸਰਦਾਰ ਈਸ਼ਵਰਵੀਰ ਸਿੰਘ ਜੀ ਮਿੱਠੂ ਸਾਹੜ ਵਾਲੇ ਜ਼ਿਲ੍ਹਾ ਚੇਅਰਮੈਨ ਉਹਨਾਂ ਵੱਲੋਂ 1,00,000 ਰੁਪਇਆ ਪਿੰਡ ਦੇ ਵਿੱਚ ਲਾਈਟਾਂ ਦੇ ਲਈ ਵੱਡਾ ਮਾਣ ਦਿੱਤਾ ਗਿਆ ਬਹੁਤ ਬਹੁਤ ਧੰਨਵਾਦ ਜੀ ਸਾਡੀਆਂ ਸ਼੍ਰੋਮਣੀ ਅਕਾਲੀ ਦਲ ਦੇ ਉਹ ਮਾਣ ਮੱਤੀਆਂ ਸ਼ਖਸੀਅਤਾਂ ਨਾਲ ਚਮਕੌਰ ਸਿੰਘ ਜੀ ਬਾਦਲਗੜ੍ਹ ਚੇਅਰਮੈਨ ਬਲਾਕ ਸੰਮਤੀ ਚੇਅਰਮੈਨ ਮੂਲਕ ਵਾਲੇ ਚਣਕ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਵੱਲੋਂ 11,000 ਰੁਪਇਆ ਅੱਜ ਦੇ ਕਬੱਡੀ ਕੱਪ ਦੇ ਲਈ ਤੇ ਰਾਮਸਰ ਧਨੌਲੇ ਦੀ ਟੀਮ ਜਿਹੜੀ ਪਿੰਡ ਵਾਲੀ ਸਾਈਡ ਹੈ ਦੂਸਰੇ ਬੰਨੇ ਬਾਬਾ ਬੁੱਢਾ ਜੀ ਕਲੱਬ ਬੇਨੜੇ ਦੀ ਟੀਮ ਖੇਡਦੇ ਮੈਦਾਨ ਦੇ ਵਿੱਚ ਲੈ ਪਹਿਲੀ ਕਬੱਡੀ ਪਾਉਣ ਵਾਸਤੇ ਮਨਦੀਪ ਮੈਦਾਨ ਦੇ ਵਿੱਚ ਆਉਣ ਤਿਆਰ ਹੈ ਸਾਹਮਣੇ 4 ਜਾਫੀਆਂ ਦੇ ਵਿੱਚ ਇੱਕ ਪਾਸੇ ਬੇਨੜੇ ਦਾ ਰੌਕੀ ਆ ਸੁਪਰ ਸਟਾਰ ਜਾਫੀਆਂ ਦੇ ਵਿੱਚ ਨਾਮ ਨਾਲ ਹੀ ਆਪਾਂ ਵੇਖਦੇ ਹਾਂ ਵੀ ਭੇਜੀ ਆ ਮੈਦਾਨ ਦੇ ਵਿੱਚ ਨਾਲ ਹੀ ਲਵਲੀ ਹੈ ਕਾਲੇ ਵਰਗੇ ਚਾਰੋਂ ਜਾਫੀ ਬਿਲਕੁਲ ਤਿਆਰ ਨੇ ਇੱਧਰਲੇ ਪਾਸੇ ਮੁਕਾਬਲਾ ਬੇਨੜੇ ਦੇ ਕਾਲੇ ਦੇ ਨਾਲ ਹੈ ਪਿਛਲੇ ਸਾਲ ਜਿਸ ਨੌਜਵਾਨ ਨੇ ਰਾਮਪੁਰਾ ਦੇ ਕਬੱਡੀ ਕੱਪ ਤੋਂ ਮੇਰੇ ਵੀਰੇ ਓਪਨ ਦੇ ਵਿੱਚ ਮੋਟਰਸਾਈਕਲ ਜਿੱਤਿਆ ਸਾਹਮਣੇ ਆਪਾਂ ਵੇਖਦੇ ਵੀ ਕਾਲਾ ਬੇਨੜੇ ਦਾ ਪਹਿਲਾ ਜਫਾ ਲਾਉਂਦਾ ਹੋਇਆ ਆਪਣੀ ਟੀਮ ਵਾਸਤੇ ਚਲੋ ਨੌਜਵਾਨ ਪਾ ਕਬੱਡੀ ਕਰਨ ਖਮਾਣੋ ਦਾ ਮੰਨੇ ਪਰਮੰਨੇ ਖਿਡਾਰੀ ਹੈ ਇਸ ਸਮੇਂ ਪਰਮਾਤਮਾ ਨੂੰ ਯਾਦ ਕਰ ਰਿਹਾ ਮੈਦਾਨ ਦੇ ਵਿੱਚ ਹੁਣ ਆਪਾਂ ਵੇਖਦੇ ਹਾਂ ਵੀ ਕਿਹੜਾ ਜਾਫੀ ਮੇਰੇ ਵੀਰੇ ਵੱਧ ਕੇ ਮੁਕਾਬਲਾ ਕਰੇਗਾ ਹਾਂਜੀ ਦਹਿਲਾ ਕਬੱਡੀ ਖਿਡਾਰੀ ਬੂਟੇ ਮਹਿਲਾ ਚੌਕ ਨੂੰ ਮਿਲ ਰਹੇ ਪੰਜਾਬ ਲਾਈਟ ਜਾਲ ਵਾਲੇ ਸਾਡੇ ਵੀਰ ਪੰਜਾਬ ਟਰਾਫੀ ਦੇ ਦੜਬੇ ਵਾਲੇ ਬੂਟਾ ਮਹਿਲਾਂ ਦੇ ਨਾਲ ਸੰਪਰਕ ਕਰੇਗਾ ਉਧਰ ਸਾਡੀ ਜ਼ਿੰਦਗੀ ਦੇ ਯਾਰ ਜੱਸੀ ਹੁਣੀ ਲੱਪੜਾ ਮਾਰਨਾ ਬੰਦ ਦੋਨੇ ਪਾਸੇ ਬੰਦ ਹੈ ਦੋਨੇ ਪਾਸੇ ਬੰਦ ਹੈ ਕਿਸੇ ਨੇ ਨਹੀਂ ਮਾਰਨਾ ਨਾ ਇਹ ਮਾਰਨਗੇ ਨਾ ਤੁਸੀਂ ਮਾਰੋਗੇ ਇਹ ਦੋਨੇ ਪਾਸੇ ਬੰਦ ਹੈ ਨੋਟ ਕਰ ਲੈਣ ਸਾਡੇ ਵੀਰ ਦਾ ਪਹਿਲਾਂ ਚੈੱਕ ਕਰ ਲਿਆ ਕਰੋ ਜਿਹਨੇ ਉਧਰ ਟੀਮਾਂ ਆ ਜਾਂਦੀਆਂ ਨੇ ਬੇਨਤੀ ਲਓ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਵੀ ਖਮਾਣੋ ਦੀ ਧਰਤੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਆਹ ਨੌਜਵਾਨ ਕਹਿੰਦੇ ਵੀ ਪਰਿਵਾਰ ਭਾਵੇਂ ਨੇਪਾਲ ਦੇ ਵਿੱਚੋਂ ਆ ਕੇ ਕਹਿੰਦੇ ਵੀ ਖਮਾਣੋ ਦੇ ਵਿੱਚ ਵਸ ਗਿਆ ਪਿਤਾ ਜੀ ਨੇਪਾਲੀ ਸੀ ਪਰਿਵਾਰ ਨੇਪਾਲ ਦੇ ਵਿੱਚੋਂ ਪੰਜਾਬ ਦੇ ਵਿੱਚ ਆਇਆ ਤੇ ਪਿਤਾ ਜੀ ਨੂੰ ਬਿਜਲੀ ਬੋਰਡ ਦੇ ਵਿੱਚ ਜਿਹੜੀਆਂ ਵੱਡੀਆਂ ਨੌਕਰੀਆਂ ਮਿਲੀਆਂ ਤੇ ਕਹਿੰਦੇ ਫਿਰ ਪੰਜਾਬ ਦੇ ਵਿੱਚ ਇਹ ਰਹਿਣ ਲੱਗ ਗਿਆ ਨੇਪਾਲ ਦਾ ਜੰਪਲ ਹੈ ਪਰ ਕਹਿੰਦੇ ਵੀ ਖਮਾਣੋ ਦੇ ਵਿੱਚ ਰਹਿੰਦਾ ਕਾਰਨ ਖਮਾਣੋ ਵਾਲਾ ਕੈਨੇਡਾ ਦੀ ਐਬਸ ਬੋਰਡ ਦੀ ਖੇਡ ਕਲੱਬ ਇੰਦਰਜੀਤ ਤੁਗਿਓਲੀ ਗੁਰਜੀਤ ਮਾਂ ਗਟੂਣੀਆਂ ਦੀ ਟੀਮ ਦੇ ਲਈ ਖੇਡਦਾ ਹੈ ਨੌਜਵਾਨ ਪਰ ਖੇਡ ਦੇ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਦੀ ਗੱਲ ਕਰੀ ਫਿਰ ਕਮਲ ਸਿਆ ਲਓ ਮੈਦਾਨ ਦੇ ਵਿੱਚ ਆਏ ਨੌਜਵਾਨ ਝੋਕੇ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ ਆਏ ਲੱਗਿਆ ਹੋਈ ਅਫਾ ਬਿਲਕੁਲ ਬੱਲੇ ਬੱਲੇ ਹੋ ਗਈ 1 ਇੰਚੀ ਬਚ ਗਈ ਹੈ ਕਿ ਮੈਂ ਫੜ ਫੜ ਰਹੀ ਤਰੀਕ ਸਮੇਂ ਨੇ ਇੱਕ ਨਾ ਮੰਨੀ ਮੈਂ ਫੜ ਫੜ ਰਹੀ ਤਰੀਕ ਸਮੇਂ ਨੇ ਇੱਕ ਨਾ ਮੰਨੀ ਐਣ ਸਮਾਂ ਵਕਤ ਘੜੀ ਕਹਿੰਦੇ ਵੀ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ ਚੱਲ ਓਏ ਨੌਜਵਾਨ ਪਾ ਕਬੱਡੀ
ਲਓ ਕਾਲਾ ਕਹਿੰਦੇ ਬੇਲੜੇ ਪਿੰਡ ਦਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਕਾਲੇ ਦੀ ਪਈ ਹੋਈ ਕੌਡੀ ਖੇਡ ਦੇ ਮੈਦਾਨ ਦੇ ਵਿੱਚ ਗੁਰਵਿੰਦਰ ਹੁਣੀ ਸਾਡੇ ਵੀਰ ਖਰਾ ਗੁਰਵਿੰਦਰ ਸਿੰਘ ਗੁਰੂ ਹੁਣੀ ਨਾਲ ਪ੍ਰੈਟੀ ਹੁਣੀ ਅੱਜ ਦੇ ਕਬੱਡੀ ਕੱਪ ਦੇ ਲਈ ਵੱਡੇ ਯੋਗਦਾਨ ਨੇ ਸਾਡੇ ਗੁਰਪ੍ਰੀਤ ਜੀ ਸਾਡੇ ਜੀ ਗੁਰਪ੍ਰੀਤ ਜੀ ਸਾਡੇ ਵੀਰ ਜਿੱਥੇ ਵੀ ਆਵਾਜ਼ ਸੜ ਰਹੇ ਨੇ ਉਹਨਾਂ ਕੋਲ ਮੈਚਾਂ ਦੀ ਲਿਸਟ ਆ ਜੀ ਸਾਡੇ ਕੋਲ ਲਿਸਟ ਭੇਜ ਦਿਓ ਤਾਂ ਕਿ ਆਪਾਂ ਗਰਾਊਂਡ ਨਾ ਖਾਲੀ ਹੋਣ ਦਈਏ। ਮਨਪ੍ਰੀਤ ਸਿੰਘ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ ਉਧਰ ਕਹਿੰਦੇ ਵੀ ਬਾਬੇ ਦਾ ਵੀਰ ਆ ਲਾ ਮਤੋਈ ਬੜਾ ਭੇਜੀ ਨਾਲ ਕਹਿੰਦੇ ਵੀ ਜਰਗੜੀ ਦੀ ਧਰਤੀ ਦਾ ਨਵੀਂ ਨਾਲ ਕਹਿੰਦੇ ਵੀ ਆਪਾਂ ਦੇਖਦੇ ਹਾਂ ਕਾਲੇ ਵਰਗੇ ਬੇਲੜੇ ਦੀ ਧਰਤੀ ਦੇ ਚਾਰ ਜਾਫੀਆਂ ਦੇ ਵਿੱਚੋਂ ਬੇਲੜੇ ਵਾਲਾ ਰੌਕੀ ਵਾਧਾ ਹੋਇਆ ਇਸ ਸਮੇਂ। ਯਾਦ ਜੀ ਮੈਚਾਂ ਦੀ ਲਿਸਟ ਭੇਜ ਦਿਓ ਜੀ ਖੇਡ ਦੇ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾਉਂਦੇ ਹੋਏ ਸ਼ੇਰ ਸਿੰਘ ਜੀ ਢਿੱਲੋਂ ਨਾਲ ਸਾਡੇ ਵੀਰ ਹਰਬੰਸ ਹੋਣੀ ਵੱਡਾ ਮਾਨ ਦੇ ਨੇ ਜਸਵੀਰ ਜਾਜੀ ਹੋਣੀ ਬੇਅੰਤ ਸਿੰਘ ਜੀ ਸਰਾਂ ਬੇਅੰਤ ਸਿੰਘ ਜੀ ਨਾਲ ਕਹਿੰਦੇ ਗੁਰਪ੍ਰੀਤ ਸਰਾਂ ਹੋਣੀ ਨਾਲ ਰਵਿੰਦਰ ਸਿੰਘ ਜੀ ਠੇਕੇਦਾਰ ਸਾਹਿਬ ਜਸਨਵੀਰ ਸਿੰਘ ਢਿੱਲੋਂ ਹੋਣੀ ਵੱਡਾ ਮਾਨ ਹੈ। ਅਗਲਾ ਜਿਹੜਾ ਮੈਚ ਹੋਣਾ ਹੈ ਦਿੜਬਾ ਪਿੰਡ ਤੇ ਧਨੌਰੀ ਧਨੌਰੀ ਦੀ ਟੀਮ ਮੈਦਾਨ ਦੇ ਵਿੱਚ ਪੁੱਜ ਚੁੱਕੀ ਹੈ। ਦਿੜਬਾ ਪਿੰਡ ਦੀ ਟੀਮ ਨੂੰ ਕਹਿੰਦੇ ਵੀ ਤੁਸੀਂ ਵੀ ਮੈਦਾਨ ਦੇ ਵਿੱਚ ਆਓ। ਉਸ ਤੋਂ ਬਾਅਦ ਕਕਰਾਲਾ ਭਾਈਕਾ ਤੇ ਰਵਿਦਾਸ ਕਲੱਬ ਝਨੇੜੀ ਦਿੜਬਾ ਮੰਡੀ ਤੇ ਧੰਦੀਵਾਲ ਲਸਾਰਾ ਗਿੱਲ ਤੇ ਬਿਰਦਨੋ ਇਹ ਸਾਰੇ ਆਉਣ ਵਾਲੇ ਮੈਚ ਨੇ। ਪੰਜ ਗਰਾਈਆਂ ਤੇ ਖਿਲ ਰਹੀਆਂ ਕਪਿਆਲ ਤੇ ਮਾਣੂ ਕੇ ਸੰਧੂ ਉੱਪਰ ਅੱਜ ਤੇ ਸਾਫੂਵਾਲ ਖਾਰਾ ਤੇ ਸਰਾਲਾ ਕਲਾ ਲਓ ਖੇਡ ਦੇ ਮੈਦਾਨ ਦੇ ਵਿੱਚ ਇੱਧਰ ਧਨੌਲੇ ਦੀ ਧਰਤੀ ਦਾ ਨਗਰਨ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਧਾਵੀ ਦੂਸਰੇ ਬੰਦੇ ਚਾਰ ਜਾਫੀਆਂ ਦੇ ਵਿੱਚੋਂ ਮਤੋਈ ਦੀ ਧਰਤੀ ਦਾ ਆਪਾਂ ਦੇਖ ਰਹੇ ਲਓ ਫਿਰ ਦੇ ਮੈਦਾਨ ਦੇ ਵਿੱਚ ਤੇਜੀ ਮਤੋਈ ਵਾਲਾ ਖੇਡ ਕੌਡੀ ਦਾ ਜਾਨਦਾਰ ਜਾਫੀ ਲਾਉਂਦਾ ਹੋਇਆ ਤਕੜਾ ਜਫਾ ਅੰਕ ਦਾ ਵਾਧਾ ਕਰਦਾ ਹੋਇਆ ਅੰਕ ਜਿਹੜਾ ਇਸ ਨੌਜਵਾਨ ਦੇ ਹਿੱਸੇ ਹੈ ਚੱਲ ਰਿਹਾ ਮੈਚ ਸਮਾਪਤ ਹੈ। ਮੈਚ ਦੇ ਵਿੱਚੋਂ ਬੇਨੜਾ ਦੀ ਟੀਮ ਜਿੱਤ ਗਈ ਜੀ। ਨੋਟ ਕਰ ਲਿਓ ਇੱਧਰ ਸਾਡੇ ਯਾਦਵਿੰਦਰ ਵੀਰ ਜੀ ਹੱਥ ਖੜਾ ਕਰ ਦਿਓ। ਠੀਕ ਹੈ ਜੀ ਧਨੌਰੀ ਤੇ ਦਿੜਬਾ ਬਹੁਤ ਸ਼ਾਨਦਾਰ ਮੈਚ ਖੇਡਿਆ ਜਾਣਾ ਹੈ ਦੋਨੋਂ ਟੀਮਾਂ ਦੇ ਵਿਚਕਾਰ। ਇੱਕ ਪਾਸੇ ਹਰਿਆਣਾ ਦੀ ਟੀਮ ਦੇ ਸੁਪਰ ਸਟਾਰ ਦੂਸਰੇ ਪਾਸੇ ਪੰਜਾਬ ਦੇ ਸੁਪਰ ਸਟਾਰ ਆਪਾਂ ਵੇਖਾਂਗੇ ਵੀ ਮੁਕਾਬਲਾ ਬੜਾ ਜ਼ਬਰਦਸਤ ਹੋਣਾ ਹੈ। ਚਾਂਗਲੀ ਦਾ ਭਿੰਦਰ ਵੀ ਪੁੱਜ ਗਿਆ ਆਪਾਂ ਵੇਖਾਂਗੇ ਵੀ ਸਿੱਖ ਸਰਦਾਰ ਖਿਡਾਰੀ ਮੈਦਾਨ ਦੇ ਵਿੱਚ ਬਹੁਤ ਚੋਟੀ ਦੇ ਮੈਚ ਖੇਡੇ ਜਾਣੇ ਨੇ। ਦਰਸ਼ਨ ਬੱਜੀ ਕਰਾਚੋਂ ਜੀ ਬਹੁਤ ਵੱਡੀ ਦੇਣ ਹੈ ਇਸ ਕਬੱਡੀ ਕੱਪ ਦੇ ਨਾਲ ਲਗਾਤਾਰ ਕਈ ਸਾਲਾਂ ਤੋਂ ਜੁੜੇ ਹੋਏ ਨੇ ਅੱਜ ਦੁਨੀਆ ਦੇ ਸੁਪਰ ਸਟਾਰ ਕਬੱਡੀ ਖਿਡਾਰੀ ਪੁੱਜੇ ਹੋਏ ਨੇ। ਉਧਰ ਰਾਜੂ ਗਗੜਪੁਰ ਜੀ ਰਾਮੀ ਗਗੜਪੁਰ ਜੀ ਬੱਬਲ ਕੈਨੇਡਾ ਜੀ ਮਨਵੀਰ ਔਜਲਾ ਜੀ ਉਹ ਵੀ ਆਪਣੀ ਸਮੁੱਚੀ ਟੀਮ ਦੇ ਨਾਲ ਅੱਜ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ। ਉਧਰ ਸਾਡੇ ਵੀਰ ਸਤਨਾਮ ਹੋਰੀ ਪੁੱਜੇ ਹੋਏ ਨੇ ਅਯਾਬ ਹੋਰੀ ਉਹ ਵੀ ਹਰ ਸਾਲ ਵੱਡੇ ਕਬੱਡੀ ਕੱਪ ਕਰਵਾਉਂਦੇ ਨੇ। ਈਸ਼ਵਰ ਸਿੰਘ ਜੀ ਮਿੱਠੂ ਉਹ ਵੀ ਪੁੱਜੇ ਹੋਏ ਨੇ ਆਪਣੀ ਸਮੁੱਚੀ ਟੀਮ ਦੇ ਨਾਲ ਅੱਜ ਇਲਾਕੇ ਭਰ ਦੇ ਵਿੱਚੋਂ ਪਹਿਲਾ ਕਬੱਡੀ ਖਿਡਾਰੀ ਗੁਰਪ੍ਰੀਤ ਦੇ ਨਾਲ ਸੰਪਰਕ ਕਰ ਲਏ ਬੇਨਤੀ ਹੈ ਉਸ ਨੂੰ ਬੇਨਤੀ ਕੀਤੀ ਜਾ ਰਹੀ ਹੈ ਪਹਿਲਾ ਕਬੱਡੀ ਖਿਡਾਰੀ ਬੂਟੇ ਤੇ ਸੰਪਰਕ ਕਰੇ ਬੇਨਤੀ। ਜਿਹੜੇ ਖਿਡਾਰੀ ਨਹੀਂ ਖੇਡ ਰਹੇ ਉਹ ਕਿਰਪਾ ਕਰਕੇ ਬੈਠ ਜਾਣ ਜਿਹੜੇ ਖਿਡਾਰੀ ਨਹੀਂ ਖੇਡ ਰਹੇ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇਲਾਕੇ ਮਟੈਂਡੋ ਵੀਰ ਤੇ ਜੋਤੀ ਮਹਿਲਾ ਚੌਕ ਵਾਲਾ ਅੱਜ ਸੰਗਤਾਂ ਪੁੱਜੀਆਂ ਹੋਈਆਂ ਨੇ ਮਹਿਲਾ ਚੌਕ ਦੇ ਕਬੱਡੀ ਕੱਪ ਦੇ ਵਿੱਚ ਇਲਾਕੇ ਭਰਦੀਆਂ ਬਹੁਤ ਤਕੜਾ ਮੈਚ ਦਰਸ਼ਕ ਵੀਰੋ ਮੈਦਾਨ ਦੇ ਵਿੱਚ ਸ਼ੁਰੂ ਹੋ ਰਿਹਾ ਹੈ ਇੱਧਰ। ਠੀਕ ਹੈ ਜੀ ਚੌਕ ਵਾਲੇ ਆਪਣਾ ਦੂਸਰੇ ਪਾਸੇ ਜਿਹੜੀ ਟੀਮ ਹੈ ਉਹ ਦਿੜਬਾ ਟੀਟਾ ਧਨੌਰੀ ਦਾ ਨਜ਼ਨ ਇਸ ਸਮੇਂ ਹਰਿਆਣੇ ਵਾਲਾ ਮੈਦਾਨ ਦੇ ਵਿੱਚ ਟੀਟਾ ਧਨੌਰੀ ਵਾਲਾ ਪਹਿਲੀ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਭਿੰਦਰ ਹੈ ਨਾਲ ਮੇਰੇ ਵੀਰੇ ਬਾਬਾ ਲੇਲਾ ਵਾਲਾ ਹੁਣ ਆਪਾਂ ਵੇਖਦੇ ਵੀ ਕਿਹੜਾ ਖਿਡਾਰੀ ਚੱਲ ਵੀ ਜਸਨ। ਹਾਂਜੀ ਲਓ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਪੂਰੀ ਕੋਸ਼ਿਸ਼ ਕਰਦਾ ਹੋਇਆ ਉਧਰ ਲੈਂਬਰ ਸਿਦਮਾ ਨਾਲ ਧਰੋਂ ਤਾਂ ਉਧਰ ਰੇਕੇ ਅਜਲਾਉਦਾ ਤੇ ਸਾਡਾ ਵੀਰ ਯੋਧਾ ਕੋਠੇ ਗੁਰੂ ਵਾਲਾ ਅੱਜ ਦੇ ਕਬੱਡੀ ਕੱਪ ਦੇ ਵਿੱਚ ਟੀਮਾਂ ਸੱਦਣ ਦੇ ਵਿੱਚ ਵੱਡੀ ਜ਼ਿੰਮੇਵਾਰੀ ਜਿਹਨਾਂ ਨੇ ਨਿਭਾਈ ਹੈ ਸਾਡਾ ਵੀਰ ਬਿੱਟੂ ਹੋਣੀ ਸਾਰਿਆਂ ਦਾ ਧੰਨਵਾਦ ਹੈ। ਤੇ ਕਹਿੰਦੇ ਇੱਧਰ ਪਿੰਦਰ ਲਾਓ ਖੇਡ ਦੇ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਕਬੱਡੀ ਲਾਓ ਖੇਡ ਦੇ ਮੈਦਾਨ ਦੇ ਵਿੱਚ ਚਾਂਗਲੀ ਵਾਲਾ ਪਿੰਦਰ ਅੰਕ ਦਾ ਵਾਅਦਾ ਕਰਦਾ ਹੋਇਆ ਚਾਲੋ ਨੌਜਵਾਨਾਂ ਪਾ ਕਬੱਡੀ ਅਗਲੀ ਰੇਡ ਮੈਦਾਨ ਦੇ ਵਿੱਚ ਖਰਨਾ ਵਾਲਾ ਨਰੇਸ਼ ਪਾ ਰਿਹਾ ਹਰਿਆਣੇ ਦੀ ਟੀਮ ਵਾਸਤੇ ਇਸ ਨੌਜਵਾਨ ਨੇ ਕਹਿੰਦੇ ਵੀ ਆਪਣੀ ਜ਼ਿੰਦਗੀ ਦਾ ਖੇਡ ਸਫ਼ਰ ਦਿੜਬਾ ਦੀ ਟੀਮ ਤੋਂ ਸ਼ੁਰੂ ਕੀਤਾ ਫਿਰ ਘੱਗੇ ਦੇ ਲਈ ਨਵਾਂ ਸਮਾਂ ਕਬੱਡੀ ਖੇਡਿਆ ਅੱਜ ਆਪਾਂ ਵੇਖਦੇ ਵੀ ਧਨੌਰੀ ਦੀ ਟੀਮ ਦੇ ਲਈ ਕਬੱਡੀ ਪਾ ਰਿਹਾ ਲਾ ਹੁਣ ਆਪਾਂ ਵੇਖਦੇ ਵੀ ਚਾਰ ਜਾਫੀਆਂ ਦੇ ਵਿੱਚ ਭਿੰਦਰ ਸਿੰਘ ਚੱਠਿਆਂ ਵਾਲਾ ਔਰ ਸਾਹਮਣੇ ਨਜ਼ਰ
बल्कि मुकाबला करता तिड़पे वाला गुरप्रीत सिंह गुरी खेड़ के मैदान के जफा लाने की पूरी कोशिश करता हुआ अंक जिहड़ा खरला वाले के हिस्से जुड़ता है इधर गोपी ला खेड़ के मैदान के अगली कबड्डी पाने के लिए बढ़ेगा नौजवान संदीप सिंह लोधर की टीम का आ प्लेयर है पर अज थोड़ा वजन घट होने के कारण तकनीकियां घट होने के कारण अलग तौर पर टीम अगला जिहड़ा मैच होना है ककराला भाईका ते रविदास क्लब झड़ेड़ी दी टीमां दे विचकार होना है तिड़पा मंडी ते धंदीवाल लसाड़ा गिल ते बिरदनो अज साडे बहुत ही प्यारे वीर जसवीर सिंह जी जेजी बेअंत सिंह जी जेजी सुखविंदर सिंह जी सुखी रटोला जगतार सिंह जी सोनी साडे वीर दविंदर बाबे हरा दा कहिंदे वी भरावां वर्गा प्यार है महलां वाले सारे वीरां दे नाल लाओ मैदान दे विच टीटा धनौरी बा मेरे वीरियो वध के कबड्डियां पा रहे हैं ਛੱਠਿਆਂ ਵਾਲੇ ਭਿੰਦਰ ਦੀ ਅਗਲੀ ਇਧਰ ਆਪਾਂ ਦੇਖ ਲਾਂਗੇ ਇਧਰ ਕੌਟੇ ਭਿੰਦਰ ਦੀ ਖੇਡ ਦੇ ਮੈਦਾਨ ਦੇ ਵਿੱਚ ਪੈਂਦੀ ਹੋਈ ਸਾਡੇ ਪ੍ਰਧਾਨ ਜੀ ਜੱਸੀ ਜੀ ਦੱਸ ਰਹੇ ਨੇ ਵੀ ਜਿਹੜੀ ਟੀਮ ਗਰਾਊਂਡ ਦੇ ਵਿੱਚ ਸਮੇਂ ਦੇ ਨਾਲ ਨਹੀਂ ਪਹੁੰਚੂਗੀ ਚਾਹੇ ਉਹ ਕੋਈ ਮਰਜ਼ੀ ਟੀਮ ਹੈ ਅਸੀਂ ਸਕ੍ਰੈਚ ਕਰਾਂਗੇ ਕਿਉਂਕਿ ਇੰਨੀ ਠੰਡ ਦੇ ਵਿੱਚ ਸਾਡੇ ਦਰਸ਼ਕ ਵੀਰ ਬਿਲਕੁਲ ਪਿਆਰ ਦੇ ਨਾਲ ਬਿਨਾਂ ਕਿਸੇ ਹੁੱਲੜਬਾਜ਼ੀ ਤੋਂ ਅੱਜ ਦੇ ਇਸ ਟੂਰਨਾਮੈਂਟ ਨੂੰ ਤੱਕ ਰਹੇ ਨੇ ਪੱਪੂ ਸਾਜ ਦੀ ਧਰਤੀ ਦਾ ਸਾਜ ਦੀ ਧਰਤੀ ਦਾ ਪੱਪੂ ਪੂਰੀ ਕੋਸ਼ਿਸ਼ ਕਰਦਾ ਹੋਇਆ ਅੰਕ ਮੇਰੇ ਵੀਰੋ ਭਿੰਦਰ ਦੇ ਹਿੱਸੇ ਜੁੜਦਾ ਹੋਇਆ 19 ਤਰੀਕ ਵੀਰੋ ਕਿਤੇ ਕਬੱਡੀ ਕੱਪ ਤੇ ਮੋਟਰਸਾਈਕਲ ਦਿੱਤੇ ਜਾਣੇ ਆ ਪਰ ਇਧਰ ਕਹਿੰਦੇ ਵੀ ਨਰੇਸ਼ ਦਾ ਨਾਂ ਚੱਲਦਾ ਹੈ ਖੇਡ ਦੇ ਮੈਦਾਨ ਦੇ ਵਿੱਚ ਖਰਲਾ ਪਿੰਡ ਹੈ ਨੌਜਵਾਨ ਦਾ ਖਰਲਾ ਵਾਲਾ ਨਰੇਸ਼ ਧਰੌੜੀ ਦੀ ਟੀਮ ਦੇ ਲਈ ਕਬੱਡੀ ਪਾ ਰਿਹਾ ਉਧਰ ਜੱਸੀ ਸਰਾਮ ਸਿਆ ਅੱਜ ਦੇ ਕਬੱਡੀ ਕੱਪ ਦੇ ਲਈ ਹਰਿੰਦਰ ਹੋਣੀ ਸਾਡੇ ਵੀਰ ਨਾਲ ਗੁਰਪ੍ਰੀਤ ਦਾ ਵੀਰ ਵੱਡੇ ਮਾਨ ਦੇ ਰਿਹਾ ਨਾਲ ਅਮਨ ਕੈਨੇਡਾ ਹੋਣੀ ਸੱਤੇ ਕੈਨੇਡਾ ਹੋਣੀ ਨਾਲ ਰਾਜਪਾਲ ਕੈਨੇਡਾ ਜੀ ਪ੍ਰਦੀਪ ਕੈਨੇਡਾ ਸੁਖਪਾਲ ਕੈਨੇਡਾ ਜਗਦੀਪ ਕੈਨੇਡਾ ਨਾਲ ਗੁਰਮੀਤ ਆਸਟ੍ਰੇਲੀਆ ਭੋਲਾ ਆਸਟ੍ਰੇਲੀਆ ਉਹ ਮੈਦਾਨ ਦੇ ਵਿੱਚ ਗੋਪੀ ਦੀ ਆਸਟ੍ਰੇਲੀਆ ਬੜੀ ਹੈ ਇੱਕ ਪਾਸੇ ਧਨੌਰੀ ਦਾ ਕਾਲਾ ਹੈ ਨਾਲ ਹੀ ਮੇਰੇ ਵੀਰੇ ਪੱਪੂ ਹੈ ਖੇਡ ਦੇ ਮੈਦਾਨ ਦੇ ਵਿੱਚ ਪਰ ਆਪਾਂ ਵੇਖਦੇ ਹਾਂ ਵੀ ਪੁਆਇੰਟ ਹੈ ਜਿਹੜਾ ਗੋਪੀ ਨੇ ਜੋੜਿਆ ਆਪਣੀ ਟੀਮ ਵਾਸਤੇ ਕਿ ਪਲਿਆ ਸਰੀਰ ਹੋਵੇ ਮੱਖਣ ਤੇ ਦੁੱਧ ਦਾ ਫੇਰ ਪੱਲਾ ਫੜ ਹੁੰਦਾ ਮਿੱਤਰੋ ਕਬੱਡੀ ਵਾਲੇ ਯੁੱਧ ਦਾ ਨਗਲੇ ਵਾਲੇ ਐਵੇਂ ਨਾ ਕਿਤੇ ਵੀਜੇ ਪੈਂਦੇ ਨੇ ਹਿੱਕ ਦਾ ਜ਼ੋਰ ਜਵਾਨੀ ਦਾ ਲੋਰ ਕਦੇ ਨਾ ਗੁਜੇ ਰਹਿੰਦੇ ਨੇ ਹਿੱਕ ਦਾ ਜ਼ੋਰ ਜਵਾਨੀ ਦਾ ਲੋਰ ਕਦੇ ਨਾ ਗੁਜੇ ਰਹਿੰਦੇ ਨੇ ਇਧਰਲੇ ਪਾਸੇ ਟੀਟੇ ਦੀ ਪਈ ਹੋਈ ਕਬੱਡੀ ਦੇ ਸਾਹਮਣੇ ਨੌਜਵਾਨ ਗੁਰੀ ਮੁਕਾਬਲਾ ਕਰਦਾ ਹੈ ਪਰ ਪੁਆਇੰਟ ਹੈ ਜਿਹੜਾ ਧਨੌਰੀ ਦੀ ਟੀਮ ਵਾਸਤੇ ਜੁੜਦਾ ਹੈ ਹਰਿਆਣਾ ਦੀ ਟੀਮ ਵਾਸਤੇ ਜੁੜਦਾ ਹੈ ਅਗਲੀ ਕਬੱਡੀ ਕਹਿੰਦੇ ਵੀ ਚਾਂਗਲੀ ਪਿੰਡ ਹੈ ਇਸ ਨੌਜਵਾਨ ਦਾ ਪਹਿਲਾਂ ਇਸ ਨੌਜਵਾਨ ਨੇ ਕੇਸ ਕਟਾਤੇ ਫਿਰ ਨੌਜਵਾਨ ਨੇ ਸਹੁੰ ਖਾਧੀ ਵੀ ਜਦੋਂ ਜੂੜਾ ਪੂਰਾ ਹੋ ਗਿਆ ਫਿਰ ਹੀ ਗਰਾਊਂਡ ਦੇ ਵਿੱਚ ਉਤਰਾਂਗਾ ਤੇ ਦੂਸਰੇ ਬੰਨੇ ਜਾਂਡਲੀ ਦੀ ਧਰਤੀ ਦਾ ਆ ਸਮੇਂ ਕਹਿੰਦੇ ਵੀ ਢੇਰ ਦੇ ਕਬੱਡੀ ਕੱਪ ਦਾ ਮੋਟਰਸਾਈਕਲ ਜੇਤੂ ਯੋਧਾ ਜਾਂਡਲੀ ਵਾਲਾ ਕਾਲਾ ਲਓ ਧਰੌੜੀ ਦੀ ਟੀਮ ਦੇ ਲਈ ਮਾਰ ਦੋ ਕਰੋ ਤਾੜੀਆਂ ਇਸ ਨੌਜਵਾਨ ਜਾਫੀ ਦੇ ਲਈ ਕਰਦਾ ਹੋਇਆ ਕਮਾਲ ਅੰਕ ਜਾਂਡਲੀ ਵਾਲਾ ਕਾਲਾ ਚੀੜਾ ਜਾਫੀ ਹੈ ਇਹਨੂੰ ਹਰਿਆਣੇ ਦਾ ਵੱਡ ਖਾਣਾ ਕਹਿੰਦੇ ਨੇ ਖੇਡ ਦੇ ਮੈਦਾਨ ਦੇ ਵਿੱਚ ਲਓ ਜਾਂਡਲੀ ਵਾਲਾ ਕਾਲਾ ਲਾਉਂਦਾ ਹੋਇਆ ਤਕੜਾ ਜਾਫਾ ਕਕਰਾਲਾ ਭਾਈਗਾ ਤੇ ਰਵਿਦਾਸ ਕਲੱਬ ਝਨੇੜੀ ਜਲਦੀ ਗਰਾਊਂਡ ਦੇ ਵਿੱਚ ਪੁੱਜਣ ਦਿੜਬਾ ਮੰਡੀ ਤੇ ਧੰਦੀਵਾਲ ਲਸਾੜਾ ਗਿੱਲ ਤੇ ਬਿਰਦਨੋ ਪੰਜ ਗਰਾਈਆਂ ਤੇ ਖਿਲਰੀਆਂ ਕਪਿਆਲ ਤੇ ਮਾਣੂਕੇ ਸੰਧੂ ਬੋਪਾਰਾਏ ਤੇ ਸਾਫੂਵਾਲ ਖਾਰਾ ਤੇ ਸਰਾਲਾ ਗਲਾ ਧਨੌਲਾ ਤੇ ਘੱਗਾ ਸਹਿਦੋਗੇ ਤੇ ਭਾਈ ਰੂਪਾ ਕਿਹੜੀ ਟੀਮ ਜਿੱਤੀ ਜੀ ਜਾਂਡਲੀ ਤੇ ਕਾਰੀ ਸਾਰੀ ਬੜਵਾਲ ਤੇ ਧੂਰੀ ਧਨੌਰੀ ਹਾਂਜੀ ਧਨੌਲਾ ਤੇ ਬੋਪਰ ਧਨੌਲਾ ਮੰਡੀ ਤੇ ਧਨੌਰੀ ਵੀ ਜਨੇਤਪੁਰਾ ਤੇ ਡਾਲਾ ਬਲਡਵਾਲ ਤੇ ਧੂਰੀ ਪਿੰਡ ਦਿੜਬਾ ਪਿੰਡ ਤੇ ਵਿੱਕੀ ਸ਼ਾਹ ਜਨਾਲ ਮਾਧੋਦਾਸ ਝਨੇੜੀ ਤੇ ਹਠੂਰ ਤੇ ਜਲਦੀ ਦੇ ਨਾਲ ਸ਼ੁਰੂ ਕਰਵਾ ਦਈਏ ਬੱਗਾ ਪਿੰਡ ਤੇ ਕੌਗੇ ਇਹ ਸਾਰੇ ਮੈਚ ਨੇ ਓਪਨ ਕਬੱਡੀ ਦੇ ਸਾਰੇ ਖਿਡਾਰੀ ਵੀਰ ਆਪਣੇ ਆਪ ਨੂੰ ਬਿਲਕੁਲ ਤਿਆਰ ਰੱਖਣ ਜਗਤਾਰ ਨੂੰ ਬੇਨਤੀ ਹੈ ਜੀ ਆ ਕੇ ਬੂਟੇ ਨੂੰ ਮਿਲੇ ਜਲਦੀ ਜਗਤਾਰ ਮੈਂਬਰ ਉਧਰ ਮੈਚ ਆਪਾਂ ਜਲਦੀ ਦੇ ਨਾਲ ਸ਼ੁਰੂ ਕਰ ਦਈਏ ਰੁਪਿੰਦਰ ਫਿਲਹਾਲ ਸਾਡੀ ਜ਼ਿੰਦਗੀ ਦਾ ਭਰਾ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਯਾਰੀਆ ਜੱਜੀ ਹੋਣੀਆਂ ਦੇ ਨਾਲ ਗੁਰਪ੍ਰੀਤ ਸਰਾਉਣੀਆਂ ਦੇ ਨਾਲ ਕਹਿੰਦੇ ਠੇਕੇਦਾਰ ਰਵਿੰਦਰ ਹੋਣੀਆਂ ਦੇ ਨਾਲ ਬੇਅੰਤ ਸਿੰਘ ਦੀ ਜੱਜੀ ਹੋਣੀ ਵੱਡਾ ਟੂਰਨਾਮੈਂਟ ਕਰਵਾ ਰਹੇ ਨੇ ਉਧਰ ਸਾਹਿਬ ਨੋਟ ਕਰ ਲਿਓ ਜੀ ਜਿਹੜਾ ਕੱਪੜਾ ਮਾਰਨਾ ਉਹ ਦੋਨੋਂ ਪਾਸੇ ਬੰਦ ਕਰਿਆ ਹੋਇਆ ਮਨੀ ਜੀ ਮੈਂ ਸ਼ੁਰੂ ਕਰਵਾ ਦਿਆ ਕਰੋ ਢਿੱਲੋ ਸਾਡੇ ਵੀਰ ਜੱਸੀ ਦੇ ਵੀਰ ਉਹਨਾਂ ਵੱਲੋਂ 100 ਰੁਪਏ ਸਾਡੇ ਲਈ ਪੁੱਜਿਆ ਉਧਰ ਵਾਲੀਬਾਲ ਦਾ ਸਟਾਰ ਗੁਜਰਾਂ ਵਾਲਾ ਵਿਸ਼ੇਸ਼ ਤੌਰ ਤੇ ਪੁੱਜੇ ਨੇ ਸਾਰੇ ਭਰਾਵਾਂ ਬਹੁਤ ਤਕੜਾ ਮੈਚ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਹੇ ਹੈ ਦੋਨੋਂ ਇਲਾਕੇ ਦੀਆਂ ਟੀਮਾਂ ਨੇ ਇੱਧਰ ਬਿੱਟੂ ਪੁੱਜਾ ਹੋਇਆ ਬਰਾਲ ਵਾਲਾ ਮੇਧਰ ਵਰਗੇ ਦੇਦਨੇ ਤੇ ਦੀਪੇ ਵਰਗੇ ਖਿਡਾਰੀ ਪੁੱਜੇ ਨੇ ਮੈਦਾਨ ਦੇ ਵਿੱਚ ਮੈਚ ਕਰਵਾ ਦਿਓ ਸ਼ੁਰੂ ਸਤ ਜੀ ਲੇਲਾ ਵਾਲੇ ਆਪਣੀ ਗੱਡੀ ਕੋਲੇ ਚਲੇ ਜਾਣ ਬਾਈ ਲੇਲਾ ਵਾਲੇ ਲਓ ਖੇਡ ਦੇ ਮੈਦਾਨ ਦੇ ਵਿੱਚ
माधोदास कबड्डी क्लब झरेड़ी की टीम चौंक वाली साइड खेडेगी। दूसरे बन्ने आप देख रहे हैं खेड़ते मैदान के जसन एक मिनट रविदास क्लब झरेड़ी की टीम है जी रविदास हाँ जी वो इधर चौंका वाले पासे खेड़ रही है। दूसरे पासे एक कराला भाईका की टीम है जी इधर पिंड वाले पासे है। पहली कबड्डी आप मैदान हाँ जी किन्ने मैचों की लिस्ट आई को संधु परिवार का नौजवान हरिंदर मैचों की लिस्ट आ गई जी हरिंदर सिंह संधु की कबड्डी उधर कहते ककराले भाईके का मौड़ लाओ खेड के मैदान वर्ल्ड कप का शिकार बनिया इंडिया की टीम के लिए मेजर नाल तार शन्ना वाला चार जाफी ने ककराले भाईके की धरती के जाफी वध के जफा लावेगा जरा पटियाले की धरती का पर कहते भी इधर मेजर सिंह पूरी कोशिश करता होया हरिंदर सिंह संधु की पैंती हुई कौड़ी के उत्ते नजारा बखरा है। अज महला चौंक पिंड के लगे हुई रौनक अंक का वादा होंगे चलो कबड्डी हाँ जी किन्ने मैचों की लिस्ट आई थोड़े को सारे मैचों की लिस्ट आ गई जी दूसरे राउंड ठीक है ठीक है। अगली कबड्डी पाने के लिए कहते भी एटम का खिताब मिले इस खिलाड़ी को दीपक शहर का चेतराम पंडित सपुत्र मैदान कबड्डी पा रहा है जिस नौजवान ने यूरोप के भी मुल्कों के कबड्डी खेडी इस समय दीपक शहर का और सामने वेखते भी की गल बनती है जफा एंड लग गया है। पहली कबड्डी से आप वेखते भी सामने नौजवान सेमा झनेड़ी का हकम सिंह कमांड का पुत्र मेरे वीर अपनी टीम के लिए लगातार जफे ला रहा है। हैलो जेडे एंट्री काउंटर के सामने खड़े गया बराबर खड़े हैं भाई उन्होंने बेनती है एक पासे हो जाए चलो नौजवान पा कबड्डी बिट्टू का कहते भी बलियाल पिंड है बिल्कुल भवानीगढ़ के लागे नौजवान खेड़ते मैदान आप वेखते भी जेड़ा नौजवान हूं कबड्डी पाने के लिए मैदान वधे है एक दुगाल वाला कहते भी लखे का वीर वो दड़बा मंडी की टीम वास्ते खेड़ रहा है। इधरले पासे आप वेखते भी नौजवान मरिंडे वाला फाटक बिल्कुल बंद करता होया कि जे इक्की पौन शरीक कत्ती पानी पैंती है जे खंग बनौटी खंगन तो खंग हटानी पैंती है वो एंड जोड़ा है बिटू ने जोड़े रविदास क्लब झनेड़ी की टीम वास्ते चलो नौजवाना पा कबड्डी। इधर कहते भी अगली कबड्डी पाने के लिए लाखेड़ के मैदान घनौर वाला नौजवान इधर कबड्डी पाँदा खेड़ मैदान उधर चार जाफी ने ककराले आप देख रहे रविदास कबड्डी क्लब झनेड़ी की टीम खेड़ मैदान दीपा लौखेड़ मैदान पूरी कोशिश करता होया दीपा कौड़ी का स्टार है अज के समय का महान जाफिया के तौर पर है। पर इधर कहते भी बाबा काला मैर जी की अपने व्यापार करा संधु परिवार का हरिंदर सिंह संधु कौड़ी पाँदा होया अगला जोड़ा मैच हूं है दिड़बा मंडी से धंधीवाल दोनों टीमों के खिलाड़ियों मैं बेनती करता भी कृपा करके खिलाड़ी वीरो मैदान पुजो उधर साढ़े वीर प्रदीप हो रही हैप्पी हो रही अज दे मेरे वीर इस कबड्डी कप में पूरी दुनिया के लाइव दिखा रहे हैं पूरी दुनिया अज इस कबड्डी कप के जुड़ी हुई है 365.com के इधरले पासे मैदान एन पूरा जोर लग्या होया है बल्ले बल्ले होने वाली गल पर पॉइंट है जोड़ा है आप वेखते भी हरिंदर सिंह ने जोड़िया अपनी टीम वास्ते चलो दीपक नौजवान पा कबड्डी खेड़ मैदान दीपक शहर पिंड का मशहूर कबड्डी खिलाड़ी चाहे गल गोगी की होवे चाहे गल कहते भी सतगुरु की होवे आ खिलाड़ी भी बड़ा मशहूर है मैदान दीपक इस समय ककराला की टीम वास्ते कबड्डी पा रहा है। दूसरे पास आप वेखते भी दीपा देदने पिंड है पर आप वेखते भी पॉइंट है जोड़ा है दीपक ने जोड़े है अपनी टीम वास्ते लाल बलियाल पिंड नौजवान का खेड़ मैदान बिट्टू बलियाल पिंड का अगली कबड्डी पाने के लिए इस समय ध्यादा होया रब न कि दोनों हाथ जोड़ के ध्यावा रब न बाज वाले अख नाल वेखा सब न पैंदे धरती दे विच गठगठ सेधनी आ सुन सरकारे कौड़ी होंदी मर्दां दी खेड़नी आ वेख सरकारे उधर कहते फतेहगढ़ छन्ना पिंड पाली का पेंडू आ खेड़ मैदान तार फतेहगढ़ छन्ना वाला खेड़ मैदान लाउंदा होया तकड़ा जफा इस समय अंक बिट्टू के हिस्से जुड़ता होया इस तों बाद जिहड़ा मैच होया करा फिर कबड्डी कहते एक पिंड दे चार प्रेम लीग के खेडे जिन्हों के आ नौजवान भी लीग खेडिया घनौर पिंड है नौजवान का बिकू का पेंडू है गुरलाल का पेंडू है प्रदीप घनौर वाला खेड़ मैदान पाँदा हुआ कबड्डी। दूसरे बन्ने झनेड़ी की धरती का सेमा 75 किलो का स्टार इधर अज ओपन के बल्ले बल्ले करवाने की कोशिश करता हुआ मंडी से धंधीवाल दोनों टीमों को बेनती करते हैं भी जल्दी ग्राउंड आओ दिड़बा मंडी से धंधीवाल लसाड़ा गिल से बिरदनों पंज ग्राइया खिलरिया कपियाल से माणू के संधु बोपर आए थे साफूवाल खाड़ा से सराला कला
ਧਨੌਲਾ ਤੇ ਕੱਕਾ ਸਹਿਦੋਗੇ ਤੇ ਭਾਈ ਰੂਪਾ ਇਹ ਸਾਰੀਆਂ ਟੀਮਾਂ ਬਿਲਕੁਲ ਤਿਆਰ ਹੋ ਜਾਣ ਕਿਉਂਕਿ ਮੈਚ ਦਾ ਸਮਾਂ ਜਿਹੜਾ ਬਿਲਕੁਲ ਉਹ ਸੀਮਤ ਦਿੱਤਾ ਜਾ ਰਿਹਾ ਹੈ ਦੜਬਾ ਮੰਡੀ ਤੇ ਜਲਦੀ ਆ ਜਾਓ ਕਿਰਪਾ ਕਰਕੇ ਸਮੇਂ ਦੀ ਬਹੁਤ ਘਾਟ ਹੈ ਇਧਰਲੇ ਪਾਸੇ ਬਿੱਟੂ ਦੀ ਪਈ ਹੋਈ ਕਬੱਡੀ ਮੈਦਾਨ ਦੇ ਵਿੱਚ ਇੱਕ ਦੁਗਾਲ ਵਾਲਾ ਹੈ ਜਿਸਨੇ ਵਰਲਡ ਕਬੱਡੀ ਲੀਗ ਦੇ ਵਿੱਚ ਬਾਜ਼ੀਆਂ ਪਾਈਆਂ ਨੇ ਵਰਲਡ ਕੱਪ ਦੇ ਵਿੱਚ ਫਿਰ ਆਏ ਨੇ ਲਓ ਚੱਲਦਾ ਹੋਇਆ ਮੈਚ ਹੈ ਜਿਹੜਾ ਉਹ ਸਮਾਪਤ ਹੋ ਚੁੱਕਿਆ ਹੈ ਚੱਲਦੇ ਹੋਏ ਮੈਚ ਦੇ ਵਿੱਚੋਂ ਰਵਿਦਾਸ ਕਲੱਬ ਝਨੇੜੀ ਦੀ ਟੀਮ ਇੱਧਰ ਯਾਦਵਿੰਦਰ ਜੀ ਹੱਥ ਖੜਾ ਕਰ ਦਿਓ ਠੀਕ ਹੈ ਵੀਰ ਜੀ ਇੱਧਰ ਕਹਿੰਦੇ ਵੀ ਅਗਲਾ ਮੈਚ ਜਿਹੜਾ ਧੰਦੀਵਾਲ ਵਰਸਿਜ ਦੜਬੇ ਦੀ ਟੀਮ ਖੇਡਦੇ ਮੈਦਾਨ ਦੇ ਵਿੱਚ ਇੱਕ ਟੀਮ ਦਾ ਰਿਕਾਰਡ ਜਿਹਨੇ ਕਬੱਡੀ ਜਗਤ ਦੇ ਵਿੱਚ ਸਭ ਤੋਂ ਵੱਡਾ ਰਿਕਾਰਡ ਬਣਾਇਆ ਹੋਇਆ 121 ਮੋਟਰਸਾਈਕਲਾਂ ਦੀ ਜੇਤੂ ਟੀਮ ਤੇ ਨਾਲ ਉਸ ਤੋਂ ਬਾਅਦ 6 ਬੁਲਟ ਤੇ 6 ਨੈਨੋ ਕਾਰਾਂ ਦੀ ਜੇਤੂ ਟੀਮ ਹੈ ਦੜਬਾ ਮੰਡੀ ਦੀ ਟੀਮ ਦਾ ਰਿਕਾਰਡ ਵਿਸ਼ਵ ਦੀ ਕੋਈ ਇਹੋ ਜਿਹੀ ਟੀਮ ਨਹੀਂ ਹੋਣੀ ਜਿਹੜੀ ਟੀਮ ਦਾ ਰਿਕਾਰਡ ਤੋੜੇ ਜਦੋਂ ਨੂੰ ਇਹਨੇ ਰਿਕਾਰਡ ਤੋੜਨ ਤੇ ਕੋਈ ਆਵੇਗਾ ਤਾਂ ਇਹ ਵੱਡਾ ਰਿਕਾਰਡ ਆਪਣਾ ਬਣਾ ਦੇਗੀ 250 ਦੇ ਤਕਰੀਬਨ ਮੋਟਰਸਾਈਕਲ ਜਿੱਤ ਕੇ ਉੱਤੇ ਵਗ ਜਾਏਗੀ ਕਿਸੇ ਸਾਡੇ ਦਰਸ਼ਕ ਵੀਰ ਦਾ ਬਟੂਆ ਡਿੱਗਿਆ ਬਈ ਜੇਕਰ ਕਿਸੇ ਨੂੰ ਮਿਲਿਆ ਉਹ ਕਿਰਪਾ ਕਰਕੇ ਐਂਟਰੀ ਕਾਊਂਟਰ ਤੇ ਫੜਾ ਜਾਣਾ ਜੇਕਰ ਕਿਸੇ ਵੀਰ ਨੂੰ ਲੱਭਿਆ ਤਾਂ ਇੱਧਰ ਮੈਚ ਆਪਾਂ ਜਲਦੀ ਦੇ ਨਾਲ ਸ਼ੁਰੂ ਕਰਵਾ ਦਈਏ ਬੇਨਤੀ ਬਈ ਜਲਦੀ ਧੰਦੀਵਾਲ ਵਾਲੇ ਚੈਨ ਲਾ ਲੈਣ ਬੇਨਤੀ ਕੀਤੀ ਜਾ ਰਹੀ ਹੈ ਧੰਦੀਵਾਲ ਦੀ ਟੀਮ ਨੂੰ ਕਰਵਾ ਦਿਓ ਜੀ ਜਲਦੀ ਮੈਚ ਸ਼ੁਰੂ ਦੜਬੇ ਦਾ ਦਰਸ਼ਨ ਵੀ ਪੁੱਜ ਚੁੱਕਿਆ ਹੈ ਖੇਡ ਕਬੱਡੀ ਦੇ ਵਿੱਚ ਬੜਾ ਨਾਮ ਹੈ ਸਾਡੇ ਛੋਟੇ ਵੀਰ ਦਾ ਰਾਜ ਝੋਟ ਹੋਰੀ ਧਿਆਨੇ ਹੋਰੀ ਬਹੁਤ ਹੀ ਸ਼ਾਨਦਾਰ ਮੁਕਾਬਲਾ ਖੇਡਿਆ ਜਾਣਾ ਹੈ ਕਰਵਾ ਦਿਓ ਜੀ ਮੈਚ ਜਲਦੀ ਸ਼ੁਰੂ ਧੰਦੀਵਾਲ ਦੀ ਟੀਮ ਹੈ ਜਿਹੜੀ ਇੱਧਰ ਪਿੰਡ ਵਾਲੇ ਪਾਸੇ ਖੇਡ ਰਹੀ ਹੈ ਔਰ ਦੜਬਾ ਮੰਡੀ ਦੀ ਟੀਮ ਇੱਧਰ ਚੌਂਕਾਂ ਵਾਲੇ ਪਾਸੇ ਖੇਡ ਰਹੀ ਹੈ ਸਾਡਾ ਵੀਰ ਦਰਸ਼ਨ ਬੱਜੀ ਘਰਾਚੋ ਵਾਲਾ ਬਹੁਤ ਹੀ ਵੱਡੇ ਸਹਿਯੋਗ ਨੇ ਜੋ ਗਗੜਪੁਰ ਦੀ ਟੀਮ ਦੇ ਕੋਚ ਨੇ ਹਾਂਜੀ ਇੱਧਰ ਪਹਿਲੀ ਲਾਲੀ ਵੀ ਬੇਨਤੀ ਹੈ ਜੀ ਧਰਮਾ ਹਰਿਆਓ ਜੀ ਸਾਡੇ ਕਲੱਬ ਦੇ ਵੱਲੋਂ ਬੇਨਤੀ ਹੈ ਵੀ ਉਹ ਵੀ ਮੈਦਾਨ ਦੇ ਵਿੱਚ ਪੁੱਜਣ ਧਰਮਾ ਹਰਿਆਓ ਪਹਿਲੀ ਕਬੱਡੀ ਸਵਰਗੀ ਭੁਪਿੰਦਰ ਸਿੰਘ ਦਾ ਪੁੱਤ ਬਚਨ ਸਿੰਘ ਦੇ ਪੋਤਰਾ ਲਓ ਕਹਿੰਦੇ ਵੀ ਰੋਪੜ ਦੇ ਏਰੀ ਦਾ ਸਟਾਰ ਹੈ ਆ ਨੌਜਵਾਨ ਬਨੀ ਸਮਾਣੇ ਪਿੰਡ ਦਾ ਬਚਨ ਸਿੰਘ ਦੇ ਪੁੱਤ ਦੀ ਕਬੱਡੀ ਇੱਧਰ ਆਪਾਂ ਦੇਖਦੇ ਹਾਂ ਭੁਪਿੰਦਰ ਸਿੰਘ ਦੇ ਪੁੱਤ ਦੀ ਕਬੱਡੀ ਬਚਨ ਸਿੰਘ ਦੇ ਪੋਤੇ ਦੀ ਕੌਡੀ ਦਾ ਨਜ਼ਾਰਾ ਇੱਕ ਵੱਖਰਾ ਗਾ ਖੇਡ ਦੇ ਮੈਦਾਨ ਦੇ ਵਿੱਚ ਦੂਸਰੇ ਬੰਨੇ ਧੰਦੀ ਵਾਲੀ ਆਜ਼ਾਫੀ ਪੂਰੀ ਕੋਸ਼ਿਸ਼ ਕਰਦਾ ਹੋਇਆ ਅੰਕ ਜਿਹੜਾ ਰੇਡਰ ਦੇ ਹਿੱਸੇ ਜੁੜਦਾ ਹੋਇਆ ਬਨੀ ਸਮਾਣੇ ਵਾਲਾ ਲੱਖਾਂ ਅੰਕ ਦਾ ਵਾਅਦਾ ਕਰਦਾ ਹੋਇਆ ਚੱਲ ਵੀ ਮਨਪ੍ਰੀਤ ਸਿੰਘ ਪਾ ਕਬੱਡੀ ਸਾਹਮਣੇ 4 ਜਾਫੀਆਂ ਦੇ ਵਿੱਚ ਇੱਕ ਪਾਸੇ ਕਹਿੰਦੇ ਰਣੀਏ ਦਾ ਵੀਰ ਹੈ ਮੇਰੇ ਵੀਰੋ ਵੱਡੇ ਮਾਣ ਮਿਲੇ ਜਦੋਂ ਕਹਿੰਦੇ ਵੀ ਐਸ਼ਵਰਿਆ ਰਾਏ ਨੂੰ ਐਸ਼ਵਰਿਆ ਰਾਏ ਨੇ ਰਣੀਏ ਨੂੰ ਜੱਫੀ ਪਾਈ ਕਿੱਡਾ ਵੱਡਾ ਮਾਣ ਮਿਲਿਆ ਜਿਹੜੇ ਸੰਗਰੂਰ ਨੂੰ ਵੀ ਦੁਨੀਆਂ ਦਾ ਵਧਣ ਪਰਿਵਾਰ ਜਿਹੜਾ ਕਹਿੰਦੇ ਵੀ ਦੁਨੀਆਂ ਦਾ ਵਧਾ ਪਰਿਵਾਰ ਹੈ ਉਹਨੇ ਵੱਡੇ ਮਾਣ ਦਿੱਤੇ ਸਾਡੇ ਵੀ ਰਣੀਏ ਨੂੰ ਲਓ ਇੱਕ ਪਾਸੇ ਦੁਗਾਲ ਵਾਲਾ ਹੈ ਨਾਲ ਹੀ ਮੇਰੇ ਵੀਰ ਧਿਆਨ ਹੈ ਨਾਲ ਹੀ ਦਰਸ਼ਨ ਹੈ ਹੁਣ ਆਪਾਂ ਵੇਖਦੇ ਹਾਂ ਵੀ 4 ਜਾਫੀਆਂ ਦੇ ਵਿੱਚ ਕਿਹੜਾ ਗੱਭਰੂ ਮੁਕਾਬਲਾ ਕਰੇਗਾ ਉਸ ਸਮੇਂ ਦਾ ਆਪਾਂ ਇੰਤਜ਼ਾਰ ਕਰਾਂਗੇ ਲਓ ਮੈਦਾਨ ਦੇ ਵਿੱਚ ਸਾਹਮਣੇ ਦੁਗਾਲ ਵਾਲੇ ਦਾ ਮੁਕਾਬਲਾ ਹੈ ਲੱਖੇ ਦਾ ਵੀਰ ਆਪਾਂ ਵੇਖਦੇ ਹਾਂ ਵੀ ਲਗਨ ਬਿੱਟੂ ਦੁਗਾਲ ਬਈ ਵਾਹ ਨਹੀਂ ਰੀਸਾਂ ਤੇਰੀਆਂ ਭਾਈ ਹਾਂਜੀ ਨੰਨੀ ਗੋਪਾਲਪੁਰੀਆ ਅਗਲੀ ਕਬੱਡੀ ਪਾਏਗਾ ਮੇਸਰ ਸਿੰਘ ਦਾ ਪੁੱਤ ਖੇਡਦੇ ਮੈਦਾਨ ਦੇ ਵਿੱਚ ਗੋਪਾਲਪੁਰੀਆ ਨੰਨੀ ਮੇਸਰ ਸਿੰਘ ਦੇ ਪੁੱਤ ਦੀ ਕਬੱਡੀ ਦਾ ਨਜ਼ਾਰਾ ਇੱਕ ਵੱਖਰਾ ਹੈ ਅੱਜ ਦੇ ਕਬੱਡੀ ਕੱਪ ਦੇ ਗੋਪਾਲਪੁਰ ਦੀ ਧਰਤੀ ਨੰਨੀ ਗੋਪਾਲਪੁਰੀਆ ਐਸਡੀਪੀਸੀ ਦੀ ਟੀਮ ਦੇ ਲਈ ਖਾਲਸਾ ਦੀ ਟੀਮ ਦੇ ਲਈ ਖੇਡਦਾ ਆ ਨੌਜਵਾਨ ਲਾ ਖੇਡਦੇ ਮੈਦਾਨ ਦੇ ਵਿੱਚ ਖੰਡੂਰ ਸਾਹਿਬ ਦੇ ਸੱਤੇ ਵਰਗਿਆਂ ਦੇ ਨਾਲ ਬੱਲੇ ਬੱਲੇ ਕਰਵਾਉਣ ਵਾਲਾ ਦੁਨੀਆਂ ਦਾ ਸਟਾਰ ਹੈ ਮੇਸਰ ਸਿੰਘ ਦਾ ਪੁੱਤ ਇੱਕ ਅੰਕ ਦਾ ਵਾਅਦਾ ਕਰਦਾ ਹੋਇਆ ਆਪਣੀ ਟੀਮ ਦੇ ਲਈ ਅੰਕ ਜਿਹੜਾ ਇਸ ਨੌਜਵਾਨ ਦੇ ਹਿੱਸੇ ਜੁੜਦਾ ਹੋਇਆ ਨੰਨੀ ਗੋਪਾਲਪੁਰੀਆ ਅਗਲਾ ਜਿਹੜਾ ਮੈਚ ਖੇਡਿਆ ਜਾਣਾ ਹੈ ਲਸਾੜਾ ਗਿੱਲ ਤੇ ਵਿਰਦਰੋ ਦੋਨੋਂ ਟੀਮਾਂ ਦੇ ਖਿਡਾਰੀ ਬਿਲਕੁਲ ਤਿਆਰ ਹੋ ਜਾਣ ਕਪਿਆਲ ਤੇ ਮਾਣੂਕੇ ਸੰਧੂ ਬੋਪਾਰਾਜ ਤੇ ਸਾਫੂਵਾਲ ਖਾਰਾ ਤੇ ਸਰਾਲਾ ਕਲਾਂ ਇਹ ਸਾਰੇ ਮੈਚ ਨੇ ਲਓ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਸਾਹਮਣੇ ਆਪਾਂ ਵੇਖਦੇ ਇੱਕ ਪਾਸੇ ਦੜਬੇ ਦਾ ਦਰਸ਼ਨ ਨਾਲ ਹੀ ਮੇਰੇ ਵੀਰੇ ਸੱਤੀ ਨਾਲ ਹੀ ਦੁਗਾਲ ਵਾਲਾ ਬਿੱਟੂ ਦੁਨੀਆਂ ਦਾ ਮਹਾਨ ਜਾਫੀ ਹੈ ਕਿ ਸਾਧਾ ਵਰਗੇ ਨਰਮ ਸੁਭਾਅ ਦੇ ਲੋਕੋ ਬਿੱਟੂ ਲੱਖਾ ਇੱਕ ਸਿਰੇ ਦੀਆਂ ਰੇਡਾਂ ਪਾਉਂਦਾ ਦੂਜਾ ਮਾਰਦਾ ਜਫਾ ਰਾਜ ਲਹੇੜੀ ਮਾਂ ਆਪਣੀ ਦੀ ਕੁੱਖ ਸਫਲਾ ਕਰਤੀ ਦੁਨੀਆਂ ਵਿੱਚ ਮਸ਼ਹੂਰ ਹੋ ਗਈ ਲੋਕੋ ਦੁਗਾਲ ਦੀ ਧਰਤੀ ਦੁਨੀਆਂ ਵਿੱਚ ਮਸ਼ਹੂਰ ਹੋ ਗਈ ਲੋਕੋ ਦੁਗਾਲ ਦੀ ਧਰਤੀ ਇੱਧਰ ਕਹਿੰਦੇ ਵੀ ਨਿਤਪੁਰ ਦੀ ਖੇਡ ਕਲੱਬ ਦੇ ਲਈ
ਸੁੱਖ ਬੰਦੇ ਰੂਣੀਆਂ ਦੀ ਖੇਡ ਕਲੱਬ ਦੇ ਲਈ ਕੈਨੇਡਾ ਦੀਆਂ ਖੇਡ ਮੈਦਾਨਾਂ ਵਿੱਚ ਖੇਡਿਆ। ਆ ਨੌਜਵਾਨ ਰਿਤਵਰ ਦੀ ਖੇਡ ਕਲੱਬ ਦੇ ਲਈ ਇਸ ਸਾਲ ਦਾ ਸੀਜ਼ਨ ਜਿਹੜਾ ਬੈਲਜੀਅਮ ਦੇ ਖੇਡ ਮੈਦਾਨਾਂ ਦੇ ਵਿੱਚ ਖੇਡਿਆ, ਯੂਰਪ ਦੀਆਂ ਖੇਡ ਮੈਦਾਨਾਂ ਦੇ ਵਿੱਚ ਖੇਡਣ ਵਾਲਾ ਰਾਜ ਚੋਟ ਇੱਕ ਅੰਕ ਦਾ ਵਾਅਦਾ ਕਰਦਾ ਹੋਇਆ ਆਪਣੀ ਟੀਮ ਦੇ ਲਈ ਲੱਖਾਂ ਦੇ ਅੰਕ ਦਾ ਵਾਅਦਾ ਇਸ ਸਮੇਂ ਨੌਜਵਾਨ ਦੇ ਹਿੱਸੇ ਜੁੜਦਾ ਹੋਇਆ ਚੱਲਦਾ ਹੋਇਆ ਮੈਚ ਹੈ ਜਿਹੜਾ ਉਹ ਸਮਾਪਤ ਹੋ ਚੁੱਕਿਆ ਹੈ ਵੱਡੇ ਫਰਕ ਦੇ ਨਾਲ, ਕਿਉਂਕਿ ਜਸ਼ਨ ਜੀ ਦੜਬਾ ਦੀ ਟੀਮ ਹੈ ਜਿਹੜੀ ਉਹ ਦੁਨੀਆ ਦੇ ਮਹਾਨ ਕਬੱਡੀ ਖਿਡਾਰੀਆਂ ਦੇ ਨਾਲ ਅੱਜ ਇਸ ਗਰਾਊਂਡ ਦੇ ਵਿੱਚ ਉਤਰੀ ਹੋਈ ਹੈ। ਦੜਬਾ ਦੀ ਮੰਡੀ ਵਾਲੀ ਟੀਮ ਜੇਤੂ ਹੈ। ਆਓ ਜੀ ਲਸਾੜਾ ਗਿੱਲ ਤੇ ਵਿਰਦਨੋਂ ਪੰਜ ਗਰਾਈਆਂ ਤੇ ਖਿਲ ਰਹੀਆਂ, ਕਪਿਆਲ ਤੇ ਮਾਣੂਗੇ ਸੰਧੂ, ਬੋਪਾ ਰਾਜ ਤੇ ਸਾਫੂਵਾਲ, ਖਾਰਾ ਤੇ ਸਰਾਲਾ ਕਲਾਂ, ਧਨੌਲਾ ਤੇ ਘੱਗਾ, ਇਹ ਸਾਰੇ ਮੈਚ ਨੇ ਓਪਨ ਕਬੱਡੀ ਦੇ। ਲਸਾੜਾ ਗਿੱਲ ਦੀ ਟੀਮ ਖੇਡਦੇ ਮੈਦਾਨ ਦੇ ਵਿੱਚ ਖੇਡੇਗੀ। ਮਨਪ੍ਰੀਤ ਗਿਆਨੀ ਵਰਗੇ ਕਹਿੰਦੇ ਵੀ ਖੇਡ ਦੇ ਮੈਦਾਨ ਦੇ ਵਿੱਚ ਪੁੱਜ ਗਏ ਨੇ ਸਾਡੇ ਵੀ ਰਣਜੀਤ ਸਿੰਘ ਜੀ ਹੌਲਦਾਰ ਢਿੱਲੋਂ ਸਾਹਿਬ। 5,000 ਰੁਪਏ ਜਿਹੜਾ ਬੂਟੇ ਲਾਉਣੇ ਨੇ ਪਿੰਡ ਦੇ ਵਿੱਚ ਉਹਦੇ ਲਈ ਦਿੱਤਾ ਗਾ, ਧੰਨਵਾਦ ਹੈ ਸਾਡੇ ਭਰਾ ਦਾ ਰਣਜੀਤ ਸਿੰਘ ਜੀ ਹੌਲਦਾਰ, ਪੰਜਾਬ ਪੁਲਿਸ ਵਾਲੇ ਜੱਸੀ ਢਿੱਲੋਂ ਦੇ ਵੀਰ ਆ, ਉਹਨਾਂ ਵੱਲੋਂ 5,000 ਬੜਾ ਮਾਨ ਦਿੱਤਾ ਜਾ ਰਿਹਾ ਅੱਜ ਦੇ ਕਬੱਡੀ ਕੱਪ ਦੇ ਲਈ ਵੀ ਵੱਡੇ ਯੋਗਦਾਨ। ਤੇ ਇੱਧਰ ਕਹਿੰਦੇ ਵੀ ਲਸਾੜੇ ਗਿੱਲ ਦੀ ਟੀਮ ਵੱਡੇ ਪਲੇਅਰਾਂ ਦੇ ਨਾਲ ਇਸ ਕਬੱਡੀ ਕੱਪ ਤੇ ਪੁੱਜੀ ਹੋਈ ਆ। ਦੁਨੀਆ ਦੇ ਸਟਾਰ ਬਾਬੂ ਲਸਾੜੇ ਦਾ ਇੰਗਲੈਂਡ ਦੀਆਂ ਖੇਡ ਮੈਦਾਨਾਂ ਦੇ ਵਿੱਚ ਬੱਲੇ ਬੱਲੇ ਕਰਵਾਉਣ ਵਾਲਾ, ਕਦੇ ਲੈਸਟਰ ਦੀ ਖੇਡ ਕਲੱਬ ਦੇ ਲਈ, ਕਦੇ ਨੌਜਵਾਨ ਗ੍ਰੇਵਟਨ ਦੀ ਖੇਡ ਕਲੱਬ ਦੇ ਲਈ, ਵੱਖ ਵੱਖ ਖੇਡ ਕਲੱਬਾਂ ਦੇ ਵਿੱਚੋਂ ਵੱਖ ਵੱਖ ਸਮੇਂ ਤੇ ਖੇਡਿਆ। ਲਸਾੜੇ ਦੇ ਬੱਬੂ ਹੁਣੀ, ਇੱਧਰ ਮਨਜਿੰਦਰ ਗਿਆਨੀ ਹੁਣੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ। ਲਸਾੜਾ ਗਿੱਲ ਦੀ ਟੀਮ ਰਾਣਾ ਸਾਹਿਬ ਦੇ ਏਰੀਏ ਦੀ ਟੀਮ ਹੈ। ਦੁਨੀਆ ਦੇ ਸਟਾਰ ਅੱਜ ਮਹਿਲਾ ਚੌਕ ਪਿੰਡ ਦੇ ਵਿੱਚ ਖੇਡ ਰਹੇ ਨੇ। ਦੂਸਰੇ ਬੰਨੇ ਬਿਰਦਨੋਂ ਦੀ ਟੀਮ ਖੇਡ ਦੇ ਮੈਦਾਨ ਦੇ ਵਿੱਚ। ਮੈਂ ਦੋਨੋਂ ਟੀਮਾਂ ਦਾ ਮੈਚ ਕੌਰ ਸਿੰਘ ਜੀ ਦੁਲਟ, ਵਾਈਸ ਚੇਅਰਮੈਨ ਮੇਰੇ ਵੀਰੋ ਸ਼ਹੀਦ ਉਧਮ ਸਿੰਘ ਕਾਲਜ ਬਹੁਤ ਵੱਡਾ ਮਾਨ ਦੇ ਰਹੇ ਨੇ ਅੱਜ ਦੇ ਕਬੱਡੀ ਕੱਪ ਦੇ ਲਈ, ਧੰਨਵਾਦ ਹੈ। ਇੱਧਰ ਲਸਾੜੇ ਦੀ ਟੀਮ ਹੈ, ਆਪਾਂ ਦੇਖ ਰਹੇ ਖੇਡ ਦੇ ਮੈਦਾਨ ਦੇ ਵਿੱਚ ਮਹਿਲਾ ਪਿੰਡ ਵਾਲੀ ਸਾਈਡ। ਦੂਸਰੇ ਬੰਨੇ ਟੀਮ ਜਿਹੜੀ ਖੇਡ ਦੇ ਦਾਇਰੇ ਦੇ ਵਿੱਚ ਆਪਾਂ ਦੇਖ ਰਹੇ ਹਾਂ ਇਸ ਸਮੇਂ ਰੁਪਿੰਦਰ ਜਲਾਲ ਜੀ ਉਹ ਵੀ ਮੈਦਾਨ ਦੇ ਵਿੱਚ ਪੁੱਜਣ, ਪ੍ਰਧਾਨ ਜੀ ਯਾਦ ਕਰ ਰਹੇ ਨੇ। ਬਿਰਦਨੋਂ ਦੀ ਟੀਮ ਹੈ ਚੌਂਕ ਵਾਲੀ ਸਾਈਡ, ਪਹਿਲੀ ਗੌਡੀ ਬਿਰਦਨੋਂ ਵਾਲਾ, ਉਧਰ ਕਿਹੜਾ ਜਾਫੀ ਵੱਧ ਕੇ ਜਫਾ ਲਾਵੇਗਾ ਇਸ ਸਮੇਂ ਦੇ ਮੰਗ ਲਾਉਣੇ ਆ। ਖੇਡ ਦੇ ਮੈਦਾਨ ਦੇ ਵਿੱਚ ਇੱਧਰ ਪੈਂਦੀ ਹੋਈ ਲਾ, ਖੇਡ ਦੇ ਮੈਦਾਨ ਦੇ ਵਿੱਚ ਕੌਡੀ ਦੇ ਉੱਤੇ ਹੁਣ ਕਿਹੜਾ ਜਾਫੀ, ਉਧਰ 4 ਜਾਫੀ ਨੇ ਲਾ, ਹੁਣ ਸਾੜੇ ਦੀ ਟੀਮ ਦੇ ਲਈ ਕਿਹੜਾ ਜਾਫੀ ਵੱਧ ਕੇ ਜਫਾ ਲਾਵੇਗਾ ਇਸ ਸਮੇਂ ਦੇ ਮੰਗ ਲਾਉਣੇ ਆ। ਲਾ ਜੌਂਟੀ ਕਲਸੀਆ ਪਿੰਡ ਦਾ ਖੇਡ ਦੇ ਮੈਦਾਨ ਦੇ ਵਿੱਚ ਪੂਰੀ ਕੋਸ਼ਿਸ਼ ਕਰਦਾ ਹੋਇਆ ਕੌਡੀ ਦੇ ਸਟਾਰਾਂ ਦੇ ਤੌਰ ਤੇ। ਪਰ ਅਗਲੀ ਕਬੱਡੀ ਕਹਿੰਦੇ ਵੀ ਨੌਜਵਾਨ ਆਪਾਂ ਦੇਖ ਲਵਾਂਗੇ, ਇੱਧਰ ਭੋਲੇ ਦੀ ਪੈਂਦੀ ਹੋਈ ਲਾ ਖੇਡ ਦੇ ਮੈਦਾਨ ਦੇ ਵਿੱਚ, ਦੁਨੀਆ ਬੰਦੇ ਮਾਰ ਆਖਦੀ ਇਸ ਨੌਜਵਾਨ ਨੂੰ, ਰਸੂਲਪੁਰ ਜੰਡੀ ਪਿੰਡ ਦਾ, ਇੱਧਰ ਕਹਿੰਦੇ ਵੀ ਭੋਲਾ ਅਗਲੀ ਕਬੱਡੀ ਪਾਉਣ ਦੇ ਲਈ, ਰਸੂਲਪੁਰ ਜੰਡੀ ਪਿੰਡ ਹੈ ਨੌਜਵਾਨ ਦਾ, ਪਰ ਖੇਡ ਦੇ ਮੈਦਾਨ ਦੇ ਵਿੱਚ ਬੰਦੇ ਮਾਰ ਦੇ ਤੌਰ ਤੇ ਜਾਣਿਆ ਜਾਂਦਾ ਹੈ। ਆਹ ਨੌਜਵਾਨ ਤਾਬੀ ਰਸੂਲਪੁਰ ਜੰਡੀ ਵਾਲਾ ਇੱਕ ਅੰਕ ਦਾ ਵਾਅਦਾ ਲਸਾੜੇ ਦੀ ਟੀਮ ਦੇ ਲਈ ਲੱਖਾਂ ਦੇ ਅੰਕ ਦਾ ਵਾਅਦਾ ਕਰਦਾ ਹੋਇਆ, ਇੱਧਰ ਹਰਬੰਸ ਅਗਲੀ ਕਬੱਡੀ ਪਾਉਣ ਦੇ ਲਈ ਵਾਅਦਾ ਹੋਇਆ ਤਾਬੀ ਖੇਡ ਦੇ ਮੈਦਾਨ ਦੇ ਵਿੱਚ। ਲਾ ਬਿਰਦਨੋਂ ਦੀ ਟੀਮ ਵੱਲੋਂ ਖੇਡ ਦੇ ਮੈਦਾਨ ਦੇ ਵਿੱਚ ਨਜ਼ਾਰੇ ਇੱਕ ਵੱਖਰੇ ਨੇ ਅੱਜ ਦੇ ਕਬੱਡੀ ਕੱਪ ਦੇ ਉੱਤੇ, ਵੱਡੀਆਂ ਰੌਣਕਾਂ, ਉਧਰ ਕਿਹੜਾ ਜਾਫੀ ਵੱਧ ਕੇ ਜਫਾ ਲਾਵੇਗਾ ਇਸ ਸਮੇਂ ਦੇ ਮੰਗ ਲਾਉਣੇ ਆ। ਖੇਡ ਦੇ ਮੈਦਾਨ ਦੇ ਵਿੱਚ ਸੋਹਣੀ ਖੇਡ ਦੇ ਚਰਚੇ ਨੇ ਅੱਜ ਦੇ ਇਸ ਕਬੱਡੀ ਕੱਪ ਦੇ ਉੱਤੇ। ਦੂਸਰੇ ਬੰਨੇ ਜਾਫੀ ਐਨ ਕਹਿੰਦੇ ਤੁੰਨ ਕੇ ਜਫਾ ਲਾ ਰਿਹਾ ਲਸਾੜੇ ਦੀ ਧਰਤੀ, ਖੇਡ ਦੇ ਮੈਦਾਨ ਦੇ ਵਿੱਚ ਇੱਕ ਅੰਕ ਦਾ ਵਾਧਾ ਹੁੰਦਾ ਹੋਇਆ। ਪਰ ਕਹਿੰਦੇ ਇੱਕ ਨੌਜਵਾਨ ਦਾ ਨਾਮ ਚੱਲਦਾ ਖੇਡ ਦੇ ਮੈਦਾਨਾਂ ਦੇ ਵਿੱਚ, ਆਹ ਨੌਜਵਾਨ ਬੱਬੂ ਲਸਾੜੇ ਵਾਲਾ ਜਾਦਵੀ ਕਬੱਡੀ ਪਾਉਂਦਾ ਹੋਇਆ। ਅਗਲਾ ਜਿਹੜਾ ਮੈਚ ਹੋਣਾ ਹੈ ਪੰਜ ਗਰਾਈਆਂ ਤੇ ਖਿਲਰੀਆਂ ਦੇ ਟੀਮਾਂ ਦੇ ਵਿਚਕਾਰ ਖੇਡਿਆ ਜਾਣਾ ਹੈ। ਉਸ ਤੋਂ ਬਾਅਦ ਜਿਹੜਾ ਮੈਚ ਹੋਣਾ ਕਪਿਆਲ ਤੇ ਮਾਣੂਕੇ ਸੰਧੂ, ਬੋਪਾ ਰਾਜ ਤੇ ਸਾਫੂਵਾਲ, ਖਾਰਾ ਤੇ ਸਰਾਲਾ ਕਲਾਂ, ਧਨੌਲਾ ਤੇ ਘੱਗਾ, ਸੈਦੋਗੇ ਤੇ ਭਾਈ ਰੂਪਾ। ਖੇਡ ਦੇ ਮੈਦਾਨ ਦੇ ਵਿੱਚ ਅਗਲੀ ਕਬੱਡੀ ਬਿਰਦਨੋਂ ਦੀ ਧਰਤੀ ਖੇਡ ਦੇ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਕਬੱਡੀ ਲਾ ਖੇਡ ਦੇ ਮੈਦਾਨ ਦੇ ਵਿੱਚ ਪੈਂਦੀ ਹੋਈ ਕੌਡੀ। ਦੂਸਰੇ ਬੰਨੇ ਹੁਣ ਕਿਹੜਾ ਜਾਫੀ ਵੱਧ ਕੇ ਜਫਾ ਲਾਵੇਗਾ ਇਸ ਸਮੇਂ ਦੇ ਮੰਗ ਲਾਉਣੇ ਆ। ਲਸਾੜਾ ਗਿੱਲ ਦੀ ਟੀਮ ਲਾ ਖੇਡ ਦੇ ਮੈਦਾਨ ਦੇ ਵਿੱਚ ਪੈਂਦੀ ਹੋਈ ਕਬੱਡੀ, ਇਸ ਨੌਜਵਾਨ ਦੀ ਵੱਖਰੇ ਜਿਹੇ ਅੰਦਾਜ਼ ਦੇ ਵਿੱਚ ਪਈ ਹੋਈ ਕਬੱਡੀ ਦੇ ਉੱਤੇ ਕਲਸੀਆਂ ਦੀ ਧਰਤੀ ਦਾ ਜਲਦੀ ਲਾ ਖੇਡ ਦੇ ਮੈਦਾਨ ਦੇ ਵਿੱਚ ਲਾਉਂਦਾ ਹੋਇਆ ਤਕੜਾ ਜਫਾ ਇੱਕ ਅੰਕ ਦਾ ਵਾਅਦਾ ਕਰਦਾ ਹੋਇਆ। ਅਗਲੀ ਕਬੱਡੀ ਮਨਜਿੰਦਰ ਸਿੰਘ ਗਿਆਨੀ ਲਸਾੜੇ ਵਾਲਾ ਪਾਵੇਗਾ ਖੇਡ ਦੇ ਮੈਦਾਨ ਦੇ ਵਿੱਚ। ਦੁਨੀਆ ਦੇ ਵੱਡੇ ਖੇਡ ਪ੍ਰਮੋਟਰ ਅੱਜ ਦੇ ਕਬੱਡੀ ਕੱਪ ਦੇ ਨਾਲ ਜੁੜੇ ਨੇ, ਬਬਲੂ ਯੂਐਸਏ ਸੀ, ਭੱਜ ਯੂਐਸਏ ਅੱਜ ਦੇ ਕਬੱਡੀ ਕੱਪ, ਕਬੱਡੀ 365 ਜਲੰਧਰ ਸਿੰਘ ਜੀ ਸਿੱਧੂ, ਮੇਜਰ ਭਲੂਰੂਣੀ ਕਹਿੰਦੇ ਬਬਲ ਕੈਨੇਡਾ ਆਉਣੀ, ਮਨਵੀਰਪਾਲ ਔਜਲਾ ਮੇਰੇ ਵੀਰੇ ਕੈਨੇਡਾ ਦੇ ਵਿੱਚ ਬੈਠੇ ਨਜ਼ਾਰੇ ਤੱਕ ਰਹੇ ਨੇ ਅੱਜ ਮਹਿਲਾ ਚੌਕ ਦਾ 37ਵਾਂ ਕਬੱਡੀ ਕੱਪ। ਗੁਰਪ੍ਰੀਤ ਸਰਾਓ ਨਾਲ, ਬਿਆਨ ਜੈਜੀ ਨਾਲ, ਜਸਵੀਰ ਜੈਜੀ ਨਾਲ, ਰਵਿੰਦਰ ਠੇਕੇਦਾਰ ਤੇ ਨਾਲ ਜਸੀ ਢਿੱਲੋਣੀਆਂ ਦਾ ਵੱਡਾ ਕਬੱਡੀ ਕੱਪ ਆਪਾਂ ਖੇਡ ਦੇ ਮੈਦਾਨ ਦੇ ਵਿੱਚ ਤੱਕਦੇ ਪਈ ਹੋਈ ਕੌਡੀ।
ਜਸ਼ਨ ਜੀ ਦਰਸ਼ਕ ਵੀਰਾਂ ਦਾ ਵੱਡਾ ਧੰਨਵਾਦ ਹੈ ਜਿਹੜੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਅੱਜ ਦੇ ਇਸ ਕਬੱਡੀ ਕੱਪ ਨੂੰ ਦੇਖ ਰਹੇ ਨੇ। ਬਿਲਕੁਲ ਸ਼ਾਂਤੀ ਦੇ ਨਾਲ ਜਿੰਨੀ ਵੀ ਜਨਤਾ ਜਿੰਨੇ ਵੀ ਸਾਡੀ ਸੰਗਤ ਅੱਜ ਇਸ ਕਬੱਡੀ ਕੱਪ ਦੇ ਨਾਲ ਜੁੜੇ ਹੋਏ ਨੇ ਸਾਰਿਆਂ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਾਂਗੇ, ਕਿਉਂਕਿ ਠੰਡ ਬਹੁਤ ਹੈ, ਠੰਡ ਦੇ ਵਿੱਚ ਬੈਠਣਾ ਬਹੁਤ ਹੀ ਮੁਸ਼ਕਿਲ ਦੀ ਗੱਲ ਹੈ, ਪਰ ਸਾਡੇ ਦਰਸ਼ਕ ਵੀਰ ਬੜੇ ਪਿਆਰ ਦੇ ਨਾਲ ਇਸ ਕਬੱਡੀ ਕੱਪ ਨੂੰ ਦੇਖ ਰਹੇ ਨੇ। ਆਪਾਂ ਦਰਸ਼ਕ ਵੀਰਾਂ ਨੂੰ ਵਿਸ਼ੇਸ਼ ਤੌਰ ਤੇ ਧੰਨਵਾਦ ਕਹਾਂਗੇ ਜੋ ਇੰਨੀ ਠੰਡ ਦੇ ਵਿੱਚ ਕਬੱਡੀ ਦਾ ਨਜ਼ਾਰਾ ਮਾਣ ਰਹੇ ਨੇ। ਚੱਲ ਵੀ ਰਸੂਲਪੁਰ ਜੰਡੀ ਵਾਲਾ ਇੱਕ ਅੰਕ ਦਾ ਵਾਅਦਾ ਕਰਦਾ, ਚਾਹ ਵਾਲੇ ਵੀਰਾਂ ਨੂੰ ਬੇਨਤੀ ਹੈ, ਜੈ ਜੀ ਜੀ ਜਸਵੀਰ ਸਿੰਘ ਜੀ ਜੈ ਜੀ ਕੋਲ ਚਾਹ ਪੂਜਦੀ ਕਰ ਦਿਓ, ਥੋੜੀ ਠੰਡ ਹੈ। ਬੇਨਤੀ ਦਰਸ਼ਨ ਹੋਣੀਆਂ ਨੂੰ ਹੈ, ਸਾਡੇ ਵੀਰ ਬੱਬੂ ਹੋਣੀ, ਮਿੰਟੇ ਹੋਣੀ, ਨਿੰਮੇ ਹੋਣੀ ਜੋ ਚਾਹ ਦੀ ਸੇਵਾ ਕਰ ਰਹੇ ਨੇ ਉਹ ਸਾਡੇ ਪ੍ਰਧਾਨ ਜੀ ਤੱਕ ਚਾਹ ਜ਼ਰੂਰ ਪੂਜਦੀ ਕਰ ਦਿਓ। ਰੈਫਰੀਆਂ ਨੂੰ ਵੀ ਚਾਹ ਪਿਲਾ ਦਿਓ, ਪਰਮਦੀਪ ਡੋਕਰ ਹੋਣੀ, ਠੰਡ ਲੱਗਦੀ ਹੈ ਡੋਗਰ ਦਿਆ, ਗੱਲ ਵੱਖਰੀ ਆ ਸੱਤੇ ਚ ਨੇੜੀ। ਉਧਰ ਕਹਿੰਦੇ ਵੀ ਨਾਲ ਮਣੀ ਧੋੜਾ ਤੇ ਨਾਲ ਨਾਭ ਸਿੰਘ ਜੀ ਡਾਣੀ, ਅਵਤਾਰ ਤੋਲੇਵਾਲ ਜੋ ਅੱਜ ਦੇ ਮੈਚਾਂ ਦੇ ਅੰਪਾਇਰ ਨੇ, ਕਸ਼ਮੀਰ ਘਰਾਂ ਚੋਂ ਸਾਰੇ ਭਰਾਵਾਂ ਦਾ ਧੰਨਵਾਦ ਹੈ ਵਿਸ਼ੇਸ਼ ਤੌਰ ਤੇ। ਹਾਂਜੀ, ਪੰਜ ਗਰਾਈਆਂ ਤੇ ਖਿਲਰੀਆਂ, ਕਪਿਆਲ ਤੇ ਮਾਣੂ ਕੇ ਸੰਧੂ, ਗੋਪਾ ਰਾਏ ਤੇ ਸਾਫੂਵਾਲ, ਖਾਰਾ ਤੇ ਸਰਾਲ ਕਲਾ, ਧਨੌਲਾ ਤੇ ਘੱਗਾ, ਇਹ ਸਾਰੇ ਮੈਚ ਨੇ। ਕਿਰਪਾ ਕਰਕੇ ਕਿਸੇ ਵੀ ਟੀਮ ਦਾ ਜਸ਼ਨ ਜੀ ਆਪਾਂ ਨੇ ਇੰਤਜ਼ਾਰ ਨਹੀਂ ਕਰਨਾ, ਇਹ ਸਾਡੇ ਪ੍ਰਧਾਨ ਜੀ ਦਾ ਹੁਕਮ ਹੈ ਵੀ ਸਾਰੀਆਂ ਟੀਮਾਂ ਨੇ ਜਿਹੜੀ ਉਹ ਸਮੇਂ ਨਾਲ ਪੁੱਜੋ, ਆਓ ਵੀ ਜਲਦੀ। ਲਸਾੜਾ ਗਿੱਲ ਜਿੱਤ ਗਈ ਜੀ, ਨੋਟ ਕਰ ਲਿਓ, ਲਸਾੜੀ ਗਿੱਲ ਦੀ ਟੀਮ, ਗੁਰਵਿੰਦਰ ਖਰਾ ਲਸਾੜੀ ਗਿੱਲ ਦੀ ਟੀਮ ਇਸ ਮੈਚ ਦੀ ਜੇਤੂ ਟੀਮ ਹੈ। ਰੁਪਿੰਦਰ ਸਿਆਹ ਕਿੱਧਰ ਜਾ ਕੇ ਵੜ ਗਿਆ, ਰੁਪਿੰਦਰ ਫਿਲਹਾਲ ਸਾਡੀ ਜ਼ਿੰਦਗੀ ਦਾ ਭਰਾ, ਕਹਿੰਦੇ ਜਿੱਥੇ ਪੰਜਾਬੀ ਕਲਚਰ ਦੇ ਵਿੱਚ ਮਾਨਕ ਦਾ ਨਾਂ ਵੱਡਾ ਰਿਹਾ, ਉੱਥੇ ਕੌਡੀ ਦੇ ਖੇਤਰ ਦੇ ਵਿੱਚ ਅਜਮੇਰ ਵਰਗੇ, ਜੀਵਨ ਵਰਗੇ ਪੈਦਾ ਕੀਤੇ ਨੇ ਬਲਦੇਵ ਸਿੰਘ ਬੱਬੂ ਵਰਗੇ, ਸਾਡੀ ਜ਼ਿੰਦਗੀ ਦਾ ਯਾਰ ਹੈ, ਕਿਉਂਕਿ ਅੱਜ ਯਾਰੀਆਂ ਨੇ ਜੈਜੀ ਹੁਣੀਆਂ ਦੇ ਨਾਲ, ਗੁਰਪ੍ਰੀਤ ਠੇਕੇਦਾਰ ਹੁਣੀਆਂ ਦੇ ਨਾਲ ਵੱਡੀਆਂ, ਗੁਰਪ੍ਰੀਤ ਸਰਾਓ ਹੁਣੀਆਂ ਦੇ ਨਾਲ, ਤਾਂ ਤਾਂ ਹਰ ਸਾਲ ਇਸ ਕਬੱਡੀ ਕੱਪ ਦੇ ਰੌਣਕਾਂ ਨੇ। ਗੱਲ ਕਰੇਗਾ ਅਗਲੇ ਚੱਲ ਰਹੇ ਮੈਚਾਂ ਦੀ, ਦੂਜੇ ਰਾਊਂਡ ਦੇ 20 ਮੈਚ ਖੇਡੇ ਜਾਣਗੇ, 20ਆਂ ਦੇ ਵਿੱਚੋਂ 6ਵਾਂ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ। ਕਪਿਆਲ ਤੇ ਮਾਣੂ ਕੇ ਸੰਧੂ, ਬੋਪਾ ਰਾਏ ਤੇ ਸਾਫੂਵਾਲਾ, ਸਰਾਲਾ ਕਲਾਂ ਤੇ ਖਾਰਾ, ਘੱਗਾ ਤੇ ਧਨੌਲਾ, ਸੈਦੋਕੇ ਤੇ ਭਾਈ ਰੂਪਾ, ਜਲਾਲ ਤੇ ਕਾਰੀ ਸਾਰੀ, ਬਰੜਵਾਲ ਤੇ ਧੂਰੀ, ਕੱਕੜਵਾਲ ਤੇ ਬੋਪਰ, ਧਨੌਲਾ ਮੰਡੀ ਤੇ ਧਨੌਰੀ ਬੀ, ਜਨੇਦਪੁਰਾ ਤੇ ਡਾਲਾ, ਧੂਰੀ ਪਿੰਡ ਤੇ ਬਰੜਵਾਲ, ਦਿੜਵਾ ਮੰਡੀ ਸੋਰੀ ਦਿੜਵਾ ਪਿੰਡ ਤੇ ਵਿਕ